जस टीवी देख रहे हो तुम, मैं के पी सिंह टू द पॉइंट तुहाडा सब का स्वागत करदा। किसानां दा संघर्ष सड़क तो लैके सदन तक गूंज रहा, पार्लीमेंट विच गूंज चल रही है, तो जिहड़े सूबे दे विच चोण है उत्थे भी गूंज पै रही है। इस सब दे नाल नाल हरियाणा विधानसभा विच बेभरोसकी मता लिआंदा गया, इत्थे भी किसान संघर्ष की वजह करके गूंज सुनाई दित्ती, पर इत्थे विरोधी धिर कांग्रेस है बेभरोसकी मता लिआ के उस नूं बचा नहीं सके। बेभरोसकी मते दे हक विच 32 वोटां पईआं, 30 प्लस 2 ते 55 प्लस 1, 55 वोटां भारतीय जनता पार्टी दे हक विच, जजपा दे हक विच पईआं ने। ते इस सब दे विचाले कांग्रेस ये कह रही है कि सानूं ये पता लग गया कि कौन किहदे नाल खड़ा, ते बीजेपी ये कह रही है तुसीं हर 6 महीने ये मता पवा लिया करो। बहुत सारे सवाल उठते पए आ, साडा सवाल इक्को होएगा, हरियाणा च कौन हारिया? ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਜਿਹੜਾ ਪੁੱਛਿਆ ਜਾਵੇਗਾ, ਵੱਡਾ ਸਵਾਲ ਅਸੀਂ ਇਹ ਪੁੱਛਾਂਗੇ, ਹਰਿਆਣਾ ਦੇ ਬੇਭਰੋਸਗੀ ਮਤੇ ਨੇ ਕਿਸਾਨ ਸੰਘਰਸ਼ ਨੂੰ ਸਿਆਸਤ ਬਾਰੇ ਕੀ ਸੁਨੇਹਾ ਦਿੱਤਾ? ਇਸੇ ਸਵਾਲ 'ਤੇ ਸਵਾਲ ਜਵਾਬ ਹੋਣਗੇ। ਪੈਨਲ ਸਾਡੇ ਨਾਲ ਮੌਜੂਦ ਹੈਗਾ, ਉਹਨਾਂ ਦਾ ਤਾਰਫ ਕਰਾ ਰਿਹਾ, ਡਾਕਟਰ ਮੇਜਰ ਏ ਪੀ ਸੁਨਵਾਰੀਆ, ਭਾਰਤੀ ਜਨਤਾ ਪਾਰਟੀ ਦੇ ਬੜੇ ਅਹਿਮ ਲੀਡਰ ਨੇ, ਅਤੇ ਸੁਨਵਾਰੀਆ ਸਾਹਿਬ ਨੂੰ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਸਾਰੀ ਸਿਆਸਤ ਦਾ ਪਤਾ, ਅਤੇ ਮੋਦੀ ਸਾਹਿਬ ਨੂੰ ਵੀ ਬੜੇ ਨੇੜੇ ਜਾਣਦੇ, ਇਸ ਕਰਕੇ ਉਹ ਸੱਦਿਆ। ਡਾਕਟਰ ਮੇਜਰ ਏ ਪੀ ਸੁਨਵਾਰੀਆ, ਤੁਹਾਡਾ ਬਹੁਤ ਸਵਾਗਤ ਹੈ ਸਰ। ਥੈਂਕ ਯੂ ਕੇ ਪੀ ਜੀ। ਕੇਵਲ ਢੀਂਗਰਾ ਇਹ ਕਾਂਗਰਸ ਦੇ ਬੁਲਾਰੇ ਨੇ, ਅਤੇ ਕੇਵਲ ਢੀਂਗਰਾ ਸਾਹਿਬ ਦੀਆਂ ਨਜ਼ਦੀਕੀਆਂ ਭੁਪਿੰਦਰ ਸਿੰਘ ਹੁੱਡਾ ਨਾਲ ਹੈ, ਅਤੇ ਹੁੱਡਾ ਸਾਹਿਬ ਦੇ ਕਾਰਜਕਾਲ ਵਿੱਚ ਵੀ ਇਹਨਾਂ ਕੋਲ ਵੱਡੀ ਜ਼ਿੰਮੇਵਾਰੀ ਸੀ, ਅਤੇ ਹੁਣ ਵੀ ਹੁੱਡਾ ਸਾਹਿਬ ਇਹ ਬੇਭਰੋਸਗੀ ਮਤੇ ਦੀ ਅਗਵਾਈ ਕਰਦੇ ਨਜ਼ਰ ਆਏ ਸੀ, ਅਤੇ ਉਹ ਕਹਿੰਦੇ ਹਜੇ ਵੀ ਅਸੀਂ ਹੌਂਸਲਾ ਨਹੀਂ ਹਾਰਿਆ, ਸਾਨੂੰ ਪਤਾ ਸਰਕਾਰ ਡਿੱਗੇਗੀ, ਇਹ ਕੇਵਲ ਢੀਂਗਰਾ ਦੀ ਪਾਰਟੀ ਕਹਿ ਰਹੀ ਹੈ, ਅਤੇ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਸਰਕਾਰ ਡਿੱਗਣੀ ਹੈ ਜਾਂ ਕਿਸਾਨ ਬਚਾਉਣੇ ਆ। ਢੀਂਗਰਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ ਸਰ। ਥੈਂਕ ਯੂ। ਰਾਜੀਵ ਗਦਾਰਾ, ਸਵਰਾਜ ਇੰਡੀਆ ਹਰਿਆਣਾ ਦੇ ਇੰਚਾਰਜ ਆ, ਜੈ ਕਿਸਾਨ ਅੰਦੋਲਨ ਨਾਲ ਜੁੜੇ ਹੋਏ ਆ, ਅਤੇ ਜਦੋਂ ਹਰਿਆਣਾ ਦਾ ਜ਼ਿਕਰ ਹੁੰਦਾ ਅਤੇ ਫਿਰ ਜੋਗਿੰਦਰ ਯਾਦਵ ਦਾ ਜ਼ਿਕਰ ਹੁੰਦਾ, ਅਤੇ ਜੋਗਿੰਦਰ ਯਾਦਵ ਹਰਾਂ ਦੇ ਨਾਲ ਇਹਨਾਂ ਦਾ ਤਾਲੁਕਾਤ ਹੈ, ਅਤੇ ਜੋਗਿੰਦਰ ਯਾਦਵ, ਗੁਰਨਾਮ ਚੜੂਨੀ ਇਹ ਹਰਿਆਣਾ ਦੇ ਦੋ ਵੱਡੇ ਚਿਹਰੇ ਆ ਕਿਸਾਨ ਸੰਘਰਸ਼ ਦੇ ਵਿਚਾਲੇ, ਅਤੇ ਇਸ ਕਰਕੇ ਰਾਜੀਵ ਗਦਾਰਾ ਹਰਾਂ ਨੂੰ ਸੱਦਿਆ ਸੀ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਬੇਭਰੋਸਗੀ ਮਤੇ ਦਾ ਮਤਲਬ ਕੀ ਹੈ, ਅਤੇ ਕਿਸਾਨ ਸੰਘਰਸ਼ ਲਈ ਇਹਦੇ ਮਾਇਨੇ ਕੀ ਹੈਗੇ। ਰਾਜੀਵ ਗਦਾਰਾ ਸਾਹਿਬ, ਤੁਹਾਡਾ ਵੀ ਬਹੁਤ ਸਵਾਗਤ ਹੈ ਸਰ। ਜੀ ਨਮਸਕਾਰ ਸਰ। ਸਨਵਾਰੀਆ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਬੇਭਰੋਸਗੀ ਮਤਾ ਜੇ ਤੁਸੀਂ ਲੈ ਕੇ ਆਏ ਹੋ ਤੇ ਹਰ 6 ਮਹੀਨੇ ਚ ਲੈ ਆਓ, ਇੱਕ ਤਾਂ ਹੁੰਦਾ ਸਰ ਲਲਕਾਰਨਾ ਵਿਰੋਧੀ ਧਿਰ ਨੂੰ, ਇੱਕ ਹੁੰਦਾ ਸਰ ਹੋਮੇ, ਤੁਸੀਂ ਲਲਕਾਰ ਰਹੇ ਹੋ ਜਾਂ ਹੋਮੇ ਆ ਤੁਹਾਡੇ ਚ, ਈਗੋ ਹੈ ਸਨਵਾਰੀਆ ਸਾਹਿਬ? ਨਹੀਂ ਦੇਖੋ ਕੇਪੀ ਜੀ, ਸਾਡੇ ਕੋਲ ਬਿਲਕੁਲ ਅੰਸ਼ ਵੀ ਹੋਮੇ ਨਹੀਂ ਹੈ, ਔਰ ਲਲਕਾਰ ਜਿਹੜੀ ਹੈ ਸਾਡੀ ਪਾਰਟੀ ਨਹੀਂ ਕਰ ਰਹੀ, ਇਹ ਹਰਿਆਣਾ ਦੀ ਜਨਤਾ ਲਲਕਾਰ ਰਹੀ ਹੈ ਕਿ ਜਿਹੜਾ ਅੱਜ ਬੇਵਿਸ਼ਵਾਸ ਮਤਾ ਲੈ ਕੇ ਆਏ ਇਹ ਕਾਂਗਰਸ ਦੇ ਵਿਰੋਧੀ ਦਲ ਦੇ ਲੋਕ, ਇਹਨਾਂ ਨੇ ਇਹ ਨਹੀਂ ਪਤਾ ਪਾਏ ਕਿ ਲੈ ਕੇ ਕਿਉਂ ਆਏ, ਇਹਨਾਂ ਨੂੰ ਸਾਰਾ ਉਹ ਜਿਹੜੇ ਕਿਸਾਨ ਅੰਦੋਲਨ ਦਾ ਇੱਕ ਬਹਾਨਾ ਕਰਕੇ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਇਹਨਾਂ ਨੇ ਅੱਜ ਜੋ ਟਾਈਮ ਦਿੱਤਾ, ਟਾਈਮ ਲਿੱਤਾ ਜਿਹੜਾ ਡਿਸਕਸ਼ਨ ਦਾ, ਔਰ ਸਭ ਪੂਰਾ ਪੂਰਾ ਬੋਲਣੇ ਦਾ ਇਹਨਾਂ ਨੂੰ ਮੌਕਾ ਦਿੱਤਾ, ਲੇਕਿਨ ਕਿਸੇ ਆਦਮੀ ਨੇ ਇਹ ਨਹੀਂ ਦੱਸਿਆ, ਭੁਪਿੰਦਰ ਸਿੰਘ ਜੀ ਇਨਕਲੂਡਿੰਗ ਭੁਪਿੰਦਰ ਸਿੰਘ ਜੀ, ਕਿ 3 ਕਾਨੂੰਨਾਂ ਵਿੱਚ ਖਰਾਬੀ ਕੀ ਹੈ। ਹਾਲਾਂਕਿ ਉਹ ਛਾਤੀ ਠੋਕ ਕੇ ਕਹਿੰਦੇ ਰਹੇ ਕਿ ਇਹ ਕਾਨੂੰਨ ਤਾਂ ਮੈਨੇ ਸ਼ੁਰੂ ਕਰਾਤੇ ਸੀ, ਮੈਂ ਕਮੇਟੀ। ਅੱਜ ਜਿਹੜੀ ਜੋ ਹੈ ਕਾਂਗਰਸ ਜੋ ਚੀਜ਼ ਛੁਪਾ ਕੇ ਰੱਖਦੀ ਸੀ ਹਰਿਆਣਾ ਦੀ ਜਨਤਾ ਦੇ ਸਾਹਮਣੇ, ਉਹਨਾਂ ਦੀ ਸਾਰੀ ਪੋਲ ਖੁੱਲ ਗਈ ਹੈ, ਔਰ ਉਹ ਜਨਤਾ ਨੂੰ ਪਤਾ ਚੱਲ ਗਿਆ ਕਿ ਇਹ ਕਾਂਗਰਸ ਕਰ ਸਿਰਫ ਸਿਆਸੀ ਸਿਰਫ ਡਰਾਮਾ ਕਰ ਰਹੀ ਹੈ, ਕਿ ਕਿਸਾਨ ਹਿਤੇਸ਼ੀ ਨਹੀਂ ਹੈ, ਇਹ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਆਈ ਹੈ। ਅਸੀਂ ਇਹਨਾਂ ਨੂੰ ਚੁਣੌਤੀ ਨਹੀਂ ਦੇ ਰਹੇ, ਇਹ ਮੈਂ ਜਨਤਾ ਇਹਨਾਂ ਨੂੰ ਕਹਿ ਰਹੀ ਹੈ ਕਿ ਹਰੇਕ 6 ਮਹੀਨੇ ਮੇਂ ਲੈ ਆਇਆ ਕਰੋ ਤੁਸੀਂ, ਜਿਹੜੇ ਸਾਡੇ ਮਾਨਨੀ ਮੁੱਖ ਮੰਤਰੀ ਜੀ ਨੇ ਜਨਤਾ ਦੇ ਸਰ ਤੇ ਕਿਹਾ ਹੈ ਕਿ ਤੁਸੀਂ 6 ਮਹੀਨੇ ਮੇਂ ਲੈ ਆਇਆ ਕਰੋ ਤਾਂ ਕਿ ਅਸੀਂ ਬਤਾਵਾਂਗੇ। ਸਨਵਾਰੇ ਸਾਹਿਬ, ਤੁਸੀਂ ਜਨਤਾ ਨੂੰ ਹਰਾਇਆ ਜਾਂ ਕਾਂਗਰਸ ਨੂੰ ਹਰਾਇਆ ਸਰ ਸਦਨ ਦੇ ਵਿੱਚ? ਨਹੀਂ, ਜਨਤਾ ਨੇ ਇਹਨਾਂ ਨੇ ਹੁੰਗਾਰਾ ਦਿੱਤਾ, ਜਨਤਾ ਨੇ ਕਾਂਗਰਸ ਕਾਂਗਰਸ ਕੋ ਹੁੰਗਾਰਾ ਦਿੱਤਾ, ਤੁਸੀਂ ਕਹ ਚੈਲੰਜ, ਜਨਤਾ ਨੇ ਤਾਂ ਸਾਨੂੰ ਬਿਠਾਇਆ। ਠੀਕ ਹੈ ਸਨਵਾਰੇ ਸਾਹਿਬ, ਸਨਵਾਰੇ ਸਾਹਿਬ ਹਰਾਇਆ ਹੈ ਸਨਵਾਰੇ ਸਾਹਿਬ ਜੀ ਸਰ, ਇਹ ਉਹੀ ਜਨਤਾ ਜਿਹੜੇ ਤੁਹਾਡੇ ਹੈਲੀਕਾਪਟਰ ਨਹੀਂ ਉਤਰਨ ਦਿੰਦੀ, ਜਿਹੜੇ ਤੁਹਾਡੀ ਰੈਲੀਆਂ ਨਹੀਂ ਹੋਣ ਦਿੰਦੀ, ਉਸ ਜਨਤਾ ਨੂੰ ਕੀ ਜਵਾਬ ਦੋਗੇ ਸਰ? ਨਹੀਂ ਬਿਲਕੁਲ, ਦੇਖੀਏ ਕੇਪੀ ਜੀ, ਜਨਤਾ ਦਾ ਵਿਰੋਧ ਕਰਨਾ ਅਸੀਂ ਸਰਮਾਥੇ ਤੇ, ਇਹ ਕਾਂਗਰਸੀ ਕਿਉਂ ਭੁੱਲ ਜਾਂਦੇ ਨੇ, ਜਦੇ
करनाल ने इन्होंने चूड़ी दी गई रोहतक भी चूड़िया दी गई सी। जनता कितना भी विरोध करेगी साडा हेलीकॉप्टर नहीं उतरन देगा, असीं इन्हां दी तरह गोली नहीं चलावांगे कि ग्राउंड विच इकट्ठे करके लाठी मारो गोली चला दो। जनता साडी है, उन्हां दा गुस्सा जायज है, उन्हां नूं गलत फहमी पैदा करन वास्ते भुपिंदर हुड्डा जैसे लोग बहुत है। चलो ठीक है सर, ठीक है सुनाई साहब ठीक है। पता नहीं तुसी केड़ी गल करते पे हो, यही जाट अंदोलन से जिथे सब कुछ होया, जिथे तुसी कह रहे हो कि असी इहो जिहा कुछ नहीं करते गे। केवल टिंगरा साहब ये तुहाडी नैतिक तौर पर हार हुई है, तुसी कह रहे हो कि साडी नैतिक तौर पर जित हुई है, टिंगरा साहब इहनू थोड़ा जिहा परिभाषित कर दो। देखो हुण इह बिल्कुल क्लीयर हो गया कि कौन किसानां दे पक्ष विच खड़ा है और कौन किसानां दे अगेंस्ट खड़ा है। किसानां दी गल करन वाले जिहड़े एमएलए है उन्हां दी इस टाइम ते कलाई खुल गई है, जिस तरह गौतम वर्गे बबली वर्गे रामकरण काला वर्गे या कोई होर कई एमएलए जिहड़े आ कहिंदे सीगे कि असीं किसानां दे नाल खड़े हां, असीं किसानां दी गल करदे हां, अज क्लीयर कट हो गया कि बीजेपी दे 40 जेजेपी दे 10 ते 6 इंडिपेंडेंट ये 56 जिहड़े ने इह जिहड़े ने किसानां दे वी अगेंस्ट है और हरियाणा दे लोकां दे वी अगेंस्ट है। इह कलैरिटी हो गई और इन्हां दे चेहरे जिहड़े ने उह बेनकाब होए ने इस टाइम, और ये वाली कलैरिटी हुण लोकां दे विच चली गई कि जिहड़े 56 लोग हैगे ने इन्हां ने हरियाणा दे हितां दे विच काम नहीं कीता, ना हरियाणा दे हितां दी गल कीती है जिहड़ा अज विधानसभा च होया। लेकिन जिथे तक गल है 32 ऐसे बंदे सीगे जिन्हां ने हरियाणा दी हितां दी राखी कीती, हरियाणा दे लोकां दी किसानां दी राखी कीती, आह गल क्लीयर हो रही है अज दे डेट विच। और दूजी गल ये जिहड़ी गल कर रहे सीगे जाट रक्षण दे विच 100 लोग मरे, रामकरण प्रकाला करन दे विच 30 लोग मरे, अगली विकट डिगनी है। गुदारा साहब ये विकट डिगन वाली सारी स्थिति सदन हुई है, स्वराज इंडिया जां किसान संघर्ष दा इहदे पहला टेक की है? ਅਸੀਂ ਕਹਿੰਦੇ ਸੀ ਕਿ ਦੇਵੀ ਲਾਲ ਜਿਹੜਾ ਕਿਸਾਨਾਂ ਦਾ ਨੇਤਾ ਬਹੁਤ ਵੱਡਾ ਨਾਂ ਰਿਹਾ, ਉਹਦੀ ਵਿਰਾਸਤ ਤੇ ਰਾਜਨੀਤੀ ਕਰਨ ਵਾਲੇ ਦੇਵ ਸਿੰਘ ਚੌਟਾਲਾ ਜੇਜੀਪੀ ਜਿਹੜੀ ਉਹਦੀ ਵਿਰਾਸਤ ਲੈ ਕੇ ਆਏ ਸੀ, ਉਸੇ ਕਰਕੇ ਇਲੈਕਸ਼ਨ ਜਿੱਤੇ, ਉਹਨਾਂ ਨੇ ਬੀਜੇਪੀ ਦੇ ਖਿਲਾਫ ਚੋਣ ਲੜੀ, ਫਿਰ ਬੀਜੇਪੀ ਨਾਲ ਮਿਲ ਕੇ ਸੱਤਾ ਬਣਾ ਲਈ। ਹੁਣ ਉਹਨਾਂ ਦੇ ਸਾਹਮਣੇ ਸਵਾਲ ਸੀ ਕਿ ਤੁਹਾਨੂੰ ਕੁਰਸੀ ਪਿਆਰੀ ਹੈ ਜਾਂ ਕਿਸਾਨ ਪਿਆਰਾ ਹੈ। ਲਗਾਤਾਰ ਕਿਸਾਨ ਸੰਘਰਸ਼ ਕਰ ਰਿਹਾ ਸੀ, ਲਗਾਤਾਰ ਉਹਨਾਂ ਨੂੰ ਚੁਣੌਤੀ ਦੇ ਰਿਹਾ ਸੀ, ਉਹਨਾਂ ਨੂੰ ਜਾ ਕੇ ਕਹਿ ਰਿਹਾ ਸੀ, ਅਪੀਲ ਵੀ ਕਰ ਰਿਹਾ ਸੀ। ਹੁਣ ਅੱਜ ਦੇ ਦਿਨ एक बार फिर मौका आया सी। वैसे मेरे हिसाब नाल मौका उन्हां कोल पहला भी सी कि किसान दे हित दे विच खड़े हो जांदे, आके कहंदे असीं किसान दे नाल खड़े आ। अज जदों फिर उन्हां कोल मौका सी कि इस मौके ते उह उस सरकार नूं सपोर्ट ना करदे जिहड़ी सरकार किसानां ते लगातार जिस तरह दे दमन दी चक्कर चलाया होया ते किसानां दे खिलाफ जिहड़े किसानां दे खिलाफ जिहड़े कानून बणाए ने उन्हां नूं प्रोटेक्ट कर रही है। उम्मीद करदे सी असीं कि देवी लाल दी विरासत दा नां लै के आण वाले आपदी विरासत नूं याद रखणगे, देवी लाल नूं याद रखणगे ते ओ इस सरकार दा समर्थन नहीं करनगे। परंतु जिहड़ी उम्मीद सी अज शायद उन्हां ने बिल्कुल स्पष्ट कर दिता कि उन्हां नूं किसान प्यारे नहीं, उन्हां नूं उन्हां नूं कुर्सी प्यारी है। भारतीय जनता पार्टी ते जिहड़े विधायक जिन्हां ने अज सरकार नूं समर्थन किया उन्हां नूं किसानां दा मुद्दा खेती किसानी प्यारी नहीं, सत्ता प्यारी है, ये बिल्कुल स्पष्ट हो गया। ਤੁਸੀਂ ਦੇਖਿਆ ਦਵਿੰਦਰ ਬਬਲੀ ਵਰਗੇ ਜਿਸ ਤਰ੍ਹਾਂ ਬੋਲ ਰਹੇ ਸੀ, ਪਰੰਤੂ ਵਿਪ ਜਾਰੀ ਹੋ ਗਿਆ ਤੇ ਉਹਨਾਂ ਨੂੰ ਫਿਰ ਕੁਰਸੀ ਤੇ ਚਿੰਤਾ ਪੈ ਗਈ। ਇਹ ਬਹੁਤ ਖਤਰਨਾਕ ਸਥਿਤੀ ਹੈ ਕਿ ਸਾਡੇ ਜਿਹੜੇ ਉਹ ਲੋਕ ਜਿਹੜੇ ਜਿਨ੍ਹਾਂ ਨੂੰ ਸਿਰਫ ਸੱਤਾ ਪਿਆਰੀ ਹੈ ਉਹ ਸਰਕਾਰ ਚਲਾ ਰਹੇ ਨੇ ਤੇ ਇਸ ਤਰ੍ਹਾਂ ਨਾਲ ਚਿਪਕ ਕੇ ਬੈਠੇ ਹੋਏ। ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲਵਾਂਗਾ ਸਰ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਹਰਿਆਣਾ ਦੇ ਵਿੱਚ ਕੌਣ ਹਾਰਿਆ ਸਾਡਾ ਮੂਲ ਸਵਾਲ ਇਹੀ ਹੈ ਤੇ ਜਿੱਤਿਆ ਕੌਣ ਹੈ ਇਹ ਸਿਆਸਤ ਦੱਸ ਦੇਵੇਗੀ, ਪਰ ਜਨਤਾ ਜਿਹੜੀ ਉਹ ਵਾਰ-ਵਾਰ ਇਹਨਾਂ ਸਿਆਸਤਦਾਨਾਂ ਦਾ ਵਿਰੋਧ ਕਰਦੀ ਪਈ ਹੈ ਤੇ एक दौरे यहाँ भी सगा जो मुख्य मंत्री साहब कहते हैं हरियाणा के लोग नहीं तो उदो हरियाणा के लोगों ने आपके आई कार्ड आपके आधार कार्ड कट कर दिखाए थे। वापस आ रहे हरियाणा के बेपरोसकी मते ने किसान संघर्ष में सियासत बारे की सुनेहा दिता। अरजीत दारा साहब ये सारा फोकस मिस्टर बबली ते क्यों हो गया? जिहड़ा भी असी नेता नाल गल करदे जिहड़े भी आगू नाल गल करदे बबली का नाम लैंदा पहला, ये बबली साहब ने विप जारी होने तो पहला सब कुछ किया जो उन्होंने पता से विप जारी हो जाए मैनू की फर्क पैंदा? मैं तो बाहर ही बोलना, अंदर तो मैं खड़ा हो जाऊंगा जो सारे सिर गिनने हैं। सिर्फ बबले की गल नहीं हो रही सर, गल उन्हां दी हो रही है। दो तरह के लोग से सत्ता दे नाल जिहड़े सपोर्ट कर रहे सी, एक ओ सी जिहड़े बार बार कहिंदे सी असीं किसानां नाल आ किसानां नाल आ किसानां नाल आ, एक ओ सैक्शन सी जिहड़ी किसानां दी गल ही नहीं करदा, ओह सरकार नाल ही है सत्ता दे नाल ही है। बबले ने भी कल उस तों पहला काला ने भी एक बार रामकरण ने भी गल कही सी, होरां ने भी कही,
बबली ने कल ही बयान दिता कि सरकार जिथे पहुंच गई सानू समर्थन वापस ले लेना चाहिए, सानू अड हो जाना चाहिए, सानू इस तरह सपोर्ट नहीं कर सकते असि, उन्होंने सवाल चुके से। हुण असल दे विच गल है कि जिहड़े जिन्हां दे मनां दे विच सवाल सी ਉਹ ਸੱਤਾ ਦੇ ਵਿੱਚ ਬਣੇ ਰਹਿਣ ਕਰਕੇ ਅੱਜ ਵੋਟ ਨੋ ਕੰਫੀਡੈਂਸ ਮੋਸ਼ਨ ਦੇ ਹੱਕ ਦੇ ਵਿੱਚ ਨਹੀਂ ਦਿੰਦੇ, ਸਰਕਾਰ ਦੇ ਨਾਲ ਖੜੇ ਹੋ ਜਾਂਦੇ ਨੇ। ਇਹ ਉਹਨਾਂ ਲੋਕਾਂ ਦਾ ਸੱਤਾ ਦੇ ਪ੍ਰਤੀ ਮੋਹ ਤੇ ਕਿਸਾਨਾਂ ਦੇ ਇਸ਼ੂ ਦੇ ਪ੍ਰਤੀ ਆਪਦੀ ਗੱਲ, ਉਹ ਦੋ ਤਰ੍ਹਾਂ ਦੀ ਗੱਲ ਮੈਨੂੰ ਲੱਗਦੀ ਹੈ। ਇੱਕ ਤਾਂ ਇਹ ਹੋ ਸਕਦਾ ਹੈ ਕਿ ਨਾ ਹਿੰਗ ਲੱਗੇ ਨਾ ਫਿਟਕਰੀ ਰੰਗ ਚੋਖਾ, ਜਾਂ ਤਾਂ ਬਬਲੀ ਉਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਾਂ ਫਿਰ ਸੱਤਾ ਦੇ ਸਪੋਰਟ ਕਰਨ ਵਾਲਿਆਂ ਦਾ ਇੱਕ ਕਰੈਕਟਰ ਜ਼ਾਹਿਰ ਹੁੰਦਾ ਹੈ ਕਿ ਇੱਕ ਪਾਸੇ ਉਹਨਾਂ ਨੂੰ ਲੱਗਦਾ ਹੈ ਕਿ ਕਿਸਾਨਾਂ ਦਾ ਮੁੱਦਾ ਸਹੀ ਹੈ, ਪਰ ਸੱਤਾ ਕਰਕੇ ਸਪੋਰਟ ਕਰਨ ਲੱਗ ਪੈਂਦੇ ਨੇ। ਜੇ ਇਸ ਤਰ੍ਹਾਂ ਦੇ ਲਾਲਚ ਨਾਲ, ਸੱਤਾ ਦੇ ਲਾਲਚ ਨਾਲ ਸਰਕਾਰ ਟਿਕੀ ਹੋਈ ਹੈ ਤੇ ਉਹ ਬੜੀ ਚਿੰਤਾ ਦੀ ਗੱਲ ਹੈ ਕਿ ਫਿਰ ਹਰਿਆਣੇ ਦੀ ਗੱਲ ਹੋਏਗੀ ਕਿਵੇਂ। ਕਿਵੇਂ ਇੱਕ ਗੱਲ ਹੋਰ ਕਰਦੇ ਆ, ਇਹ ਸਾਰੇ ਸਵਾਲਾਂ ਨੂੰ ਤੁਸੀਂ ਛੱਡ ਦਿਓ, ਬਟ ਹਰਿਆਣਾ ਬੀਇੰਗ ਸਟੇਟ ਇਸ ਫੈਡਰਲ ਸਟਰਕਚਰ ਦੇ ਵਿੱਚ ਜਿੱਥੇ ਰਾਜ ਦੇ ਅਧਿਕਾਰ ਨੇ ਉਹਨਾਂ ਤੇ ਕੇਂਦਰ ਸਰਕਾਰ ਨੇ ਕਾਨੂੰਨ ਬਣਾ ਦਿੱਤੇ ਨੇ, ਇਹ ਗੱਲ ਵੀ ਵਿਧਾਨ ਸਭਾ ਦੇ ਵਿੱਚ ਜਦੋਂ ਜਿਹਨਾਂ ਲੋਕਾਂ ਨੇ ਸਪੋਰਟ ਕੀਤਾ ਅੱਜ ਸਰਕਾਰ ਨੂੰ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਰਾਜ ਦੇ ਅਧਿਕਾਰ ਸੈਂਟਰ ਲੈ ਲਵੇ, ਸਾਨੂੰ ਕੋਈ ਅਧਿਕਾਰ ਇਤਰਾਜ਼ ਨਹੀਂਗਾ। ਇਹਦਾ ਇੱਕ ਮਤਲਬ ਇਹ ਵੀ ਹੈ, ਇਸ ਤਰ੍ਹਾਂ ਵੀ ਇਹਨੂੰ ਪੜਿਆ ਜਾ ਸਕਦਾ ਹੈ, ਪੜਿਆ ਜਾਣਾ ਚਾਹੀਦਾ ਹੈ। ਇਹ ਜਿਹੜਾ ਅਧਿਕਾਰ ਉਹਨਾਂ ਨੇ ਸਟੇਟ ਦਾ ਛੱਡਣ ਦੀ ਗੱਲ ਕੀਤੀ, ਇਹ ਬਹੁਤ ਵੱਡਾ ਸਵਾਲ ਹੈ ਉਹਨਾਂ ਤੇ। ਠੀਕ ਠੀਕ ਹੈ, ਬਹੁਤ ਵੱਡਾ ਸਵਾਲ ਹੈ। ਸੁਨਵਾਰੀਆ ਸਾਹਿਬ, ਕਾਂਗਰਸ ਡਿਮਾਂਡ ਕਰਦੀ ਰਹੀ ਸੀਕ੍ਰੈਟ ਵੋਟਿੰਗ ਕਰਾ ਲਓ। ਜੇ ਤੁਸੀਂ ਸਰ ਇੰਨੇ ਤੁਹਾਡੇ ਕੋਲ ਬਹੁਮਤ ਸੀਗਾ, 55-56 ਵਿਧਾਇਕ ਤੁਹਾਡੇ ਕੋਲ ਸੀਗੇ, ਤੇ ਤੁਸੀਂ ਸਰ ਡਰਦੇ ਕਿ ਅਸੀਂ ਸੀਕ੍ਰੈਟ ਵੋਟਿੰਗ ਕਰਾ ਲੈਂਦੇ ਨਾ ਫਿਰ ਪਤਾ ਲੱਗ ਜਾਂਦਾ? ਨਾ ਨਾ, ਦੇਖੋ ਕੇਪੀ ਜੀ, ਡਰਨ ਦਾ ਤਾਂ ਕੋਈ ਸਵਾਲ ਹੀ ਨਹੀਂ। ਹੁਣ ਕਾਂਗਰਸ ਦੀ ਡਿਮਾਂਡ ਹੈ, ਔਰ ਮੈਂ ਹੁਣ ਮੇਰੇ ਸਾਥੀ ਸਵਰਾਜ ਜਾਗਰਣ ਮੰਚ ਦੀ ਗੱਲ ਸੁਣ ਰਿਹਾ, ਇਹ ਜਿਹੜੇ ਕਿਸਾਨ ਹਿੱਤੇਸੀ ਪੈਦਾ ਹੋਏ ਨੇ, ਇਹਨਾਂ ਨੇ ਤਾਂ ਗਮਲੇ ਵਿੱਚ ਵੀਟ ਗਰਾਸ ਉਗਾਇਆ ਨੇ, ਇਹਨਾਂ ਨੇ ਕਿਸਾਨ ਦੇ ਬਾਰੇ ਪਤਾ ਨਹੀਂ, ਵੀਟ ਗਰਾਸ ਦਾ ਜੂਸ ਪੀ ਕੇ ਇਹ ਕਿਸਾਨਾਂ ਤੇ ਬੈਠੇ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜੇ ਇਹਨਾਂ ਦੀ ਗੱਲ ਕਰ ਰਹੇ ਨੇ, ਤਾਂ ਕਿਸਾਨ ਜਿਹੜੇ ਉੱਥੇ ਬੋਰਡਰ ਤੇ 3 ਬੋਰਡਰ ਤੇ ਬੈਠੇ ਨੇ, ਤਾਂ ਕਿਆ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ ਕਿ ਜਿੰਨੇ ਜਿੰਨੇ ਕਿਸਾਨ ਤਕਲੀਫ ਉਠਾ ਰਹੇ ਨੇ ਉੱਥੇ ਜਾ ਕੇ ਉਹਨਾਂ ਨੂੰ ਕਹੋ ਕਿ ਨਾ ਭਾਈ, ਆਜ ਮਾਨਨੀ ਮੁੱਖ ਮੰਤਰੀ ਮਨੋਹਰ ਲਾਲ ਜੀ ਨੇ ਆਪਣੇ ਅਭਿਵਾਦ 40 ਮਿੰਟ ਦੇ ਭਾਸ਼ਣ ਵਿੱਚ ਪੂਰਾ ਕਲੀਅਰ ਬਤਾਤਾ, ਔਰ ਕਾਂਗਰਸ ਕਾ ਕੋਈ ਵੀ ਆਦਮੀ ਨਹੀਂ ਦੱਸਿਆ ਕਿ ਇਹਦੇ ਵਿੱਚ ਖਰਾਬੀ ਕੀ ਹੈ। ਮਤਲਬ ਇਹ ਕਾਂਗਰਸ ਤੋਂ ਇੱਕ ਆਦਤ ਬਣ ਗਈ ਹੈ, ਅਵਿਸ਼ਵਾਸ ਪ੍ਰਸਤਾਵ ਲਿਆਉਣਾ ਹੈ, ਚਾਹੇ ਫੌਜ ਅਟੈਕ ਕਰੇ ਅਵਿਸ਼ਵਾਸ ਲਾਣਾ ਹੈ, ਬੈਲਟ ਪੇਪਰ ਕਰੋ ਅਵਿਸ਼ਵਾਸ ਪ੍ਰਸਤਾਵ, ਇਹਨਾਂ ਦੀ ਆਦਤ ਬਣ ਚੁੱਕੀ ਹੈ। ਹੁਣ ਤਾਂ ਇਹਨਾਂ ਦੇ ਭੁਪਿੰਦਰ ਸਿੰਘ ਹੁੱਡਾ ਜੀ ਤੋਂ ਆਪਣੀ ਕਾਂਗਰਸ ਵਿੱਚ ਵੀ ਇਹ ਅਵਿਸ਼ਵਾਸ ਦੀ ਗੱਲ ਕਰਕੇ ਆਪਣੀ ਦੂਸਰੀ ਪਗੜੀ ਪਹਿਨ ਕੇ ਜੰਮੂ ਪਹੁੰਚ ਗਏ ਸੀ। ਤਾਂ ਕਹਿਣ ਦਾ ਮਤਲਬ ਹੈ ਕਿ ਇਹਨਾਂ ਨੂੰ ਕਿਸਾਨਾਂ ਦਾ ਹਿੱਤਕੇ ਬਾਰੇ ਮੈਂ ਕੁਛ ਪਤਾ ਹੀ ਨਹੀਂ ਹੈ। ਕਿਸਾਨਾਂ ਦੇ ਬਾਰੇ ਜਿੰਨਾ ਕੁਛ, ਅੱਛਾ ਪੂਰੀ ਲਿਸਟ ਅੱਜ ਮੁੱਖ ਮੰਤਰੀ ਨੇ ਦੱਸਿਆ ਕਿ ਮੇਰੀ ਪਾਰਟੀ ਨੇ ਕੇਂਦਰ ਵਿੱਚ ਵੀ ਕਹੋ ਕਿ ਸਟੇਟ ਵਿੱਚ ਵੀ ਕਹੋ ਕਿ ਕਿੰਨਾ ਕੰਮ ਕੀਤਾ ਹੈ। ਔਰ ਮੈਂ ਗੁਰਦਾਰਾ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਹੁਣ ਤੋਂ ਇਹ ਜੋ ਐਕਟ ਜੋ ਹੈ ਸਸਪੈਂਡ ਹੋਏ ਨੇ, ਇਹ ਲੜਾਈ ਤਾਂ ਹੁਣ ਸੁਪਰੀਮ ਕੋਰਟ ਵਿੱਚ ਹੈ, ਸੜਕ ਤੇ ਨਹੀਂ ਹੈ, 1.5 ਸਾਲ ਤੱਕ ਬੰਦ ਹੈ ਸਾਰਾ ਦਾ ਸਾਰਾ, ਜਿੰਨੇ ਵੀ ਪੁਆਇੰਟ ਸੀ ਉਹ ਸਾਰੇ ਕਲੀਅਰ ਕਰ ਦਿੱਤੇ ਨੇ। ਫਿਰ ਵੀ ਮੈਂ ਉਹੀ ਕਹਿਣਾ ਚਾਹੁੰਦਾ, ਗਮਲੇ ਮੇ ਕਿਸਾਨੀ ਕਰਨ ਵਾਲੇ ਲੋਕ ਜੋ ਹੈ ਉਹ ਸਿਰਫ ਆਪਣੀ ਸਿਆਸਤ ਕਰ ਰਹੇ ਨੇ, ਉਹ ਭੜਕਾਉਣਾ ਚਾਹੁੰਦੇ ਨੇ, ਬਟ ਉਹ ਭੜਕੇਗੇ ਨਹੀਂ, ਜਨਤਾ ਸਮਝ ਗਈ ਇਹਨਾਂ ਦੀ ਸਿਆਸਤ। ਸੁਨਾਰੇ ਸਾਹਿਬ, ਜਨਤਾ ਦਾ ਸਮਝ ਗਿਆ ਸਿਆਸਤ ਕਿਹੜੀ ਕੌਣ ਕਰਦਾ ਪਿਆ। ਸੁਨਾਰੇ ਸਾਹਿਬ, ਮਿਸਟਰ ਹੁੱਡਾ ਤੇ ਪਹਿਲਾਂ ਵੀ ਕੇਂਦਰੀ ਜਾਂਚ ਏਜੰਸੀਆਂ ਦਾ ਸ਼ਿਕੰਜਾ ਕੱਸਿਆ ਹੋਇਆ ਸੀਗਾ, ਇਸ ਬੇਭਰੋਸਗੀ ਮਤੇ ਤੋਂ ਬਾਅਦ ਦੁਬਾਰਾ ਸਵਾਲ ਤਾਂ ਨਹੀਂ ਉੱਠਣਗੇ ਮਿਸਟਰ ਹੁੱਡਾ ਤੇ, ਜਾਂ ਉਹ ਪਹਿਲਾਂ ਵਾਲੀ ਜਾਂਚ ਪ੍ਰਕਿਰਿਆ ਉਹਦਾ ਸਾਹਮਣਾ ਉਹਨਾਂ ਨੂੰ ਹੋਰ ਤੇਜ਼ੀ ਨਾਲ ਕਰਨਾ ਪਊਗਾ ਮਿਸਟਰ ਹੁੱਡਾ ਨੂੰ? ਮੈਂ ਸਰ ਮਿਸਟਰ ਹੁੱਡਾ ਦਾ ਸਮਰਥਕ ਨਹੀਂ ਹੈਗਾ, ਮੈਂ ਤੁਹਾਡੀਆਂ ਜਾਂਚ ਏਜੰਸੀਆਂ ਤੇ ਸਵਾਲ ਖੜਾ ਕਰ ਰਿਹਾ। ਨਾ ਨਾ ਬਿਲਕੁਲ, ਮੈਂ ਕੇਪੀ ਜੀ ਆਪ ਜੀ ਦੇ ਰਾਹੀਂ ਸਾਰੇ ਦੇਸ਼ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਹਿਲੇ ਵੀ ਜਿਹੜੇ ਕੇਸ ਹੁੱਡਾ ਸਾਹਿਬ ਉਹਦੀ ਆਪਣੀ ਕਰਨੀ ਨਾਲ ਹੋਏ, ਜਿਹੜੇ ਕਿਸਾਨ ਦਾ ਹਿੱਤੇਸੀ ਬਣਦੇ ਨੇ ਉਹ ਕਿਸਾਨ ਦੀ ਪਹਿਲੇ ਜ਼ਮੀਨ ਕੈਪਚਰ ਕਰਦੇ ਨੇ, ਕੈਪਚਰ ਕਰਕੇ ਰਿਲੀਜ਼ ਕਰਦੇ ਨੇ ਵੇਰੀਅਸ ਸੈਕਸ਼ਨ ਦੇ ਦੁਆਰਾ, ਫਿਰ ਦੇ ਦਿੰਦੇ 7,000 ਕਰੋੜ, 7,000 ਏਕੜ ਜਿਹੜੀ ਜ਼ਮੀਨ ਹੈ ਹੁੱਡਾ ਸਾਹਿਬ ਦੀ ਸਰਕਾਰ ਨੇ ਕਾਬੂ ਕਰ ਲਈ ਕਿਸਾਨਾਂ ਦੀ। ਤੋ ਇਹ ਸਾਡੀ ਜਾਂਚ ਏਜੰਸੀਆਂ ਆਪਣਾ ਕੰਮ ਕਰੂੰਗੀ, ਆਉਣੇ ਵਾਲੇ ਸਮੇਂ ਮੇਂ ਭੁਪਿੰਦਰ ਸਿੰਘ ਹੁੱਡਾ ਜੀ ਆਪਣੀ ਜਗ੍ਹਾ, ਚਾਹੇ ਉਹ ਤਿਹਾੜ ਜੇਲ੍ਹ ਹੋ ਚਾਹੇ ਤਾਂ ਉਹ ਰੋਹਤਕ, ਜਾਣਾ ਹੀ ਪਏਗਾ, ਕਿਹੜੇ ਐਮਐਲਏ ਖੜੇ ਹੋਰ? ਦੇਖੋ ਮੈਂ ਤੁਹਾਨੂੰ ਉਹੀ ਗੱਲ ਦੱਸਣਾ ਚਾਹੁੰਦਾ, ਅਸੀਂ ਇਸ ਕਰਕੇ ਹੀ ਸੀਕ੍ਰੇਟ ਵੋਟਿੰਗ ਦੀ ਗੱਲ ਕੀਤੀ ਸੀ ਕਿ ਜਿਹੜੇ ਬੀਜੇਪੀ ਦੇ ਵਿਧਾਇਕ ਆਪਣੇ ਆਪ ਨੂੰ ਕਿਸਾਨ ਆਗੂ ਕਹਿ ਰਹੇ ਸੀ, ਔਰ ਜਿਸ ਤਰ੍ਹਾਂ ਬਬਲੀ ਇਹ ਗੱਲ ਕਹਿ ਰਿਹਾ ਸੀ ਕਿ ਸਾਨੂੰ ਆਪਣੇ ਪਿੰਡ ਦੇ ਵਿੱਚ ਜਾਂ ਕਿਸੇ ਇਲਾਕੇ ਦੇ ਵਿੱਚ ਜਾਣ ਵਾਸਤੇ ਲੋਹੇ ਦੀ ਹੈਲਮਟ ਬਣਵਾਉਣੀ ਪਊਗੀ,
ਇਸੇ ਤਰ੍ਹਾਂ ਗੌਤਮ ਨੇ ਸਿੱਧੇ ਆਪਣਾ ਐਲਾਨੀਆ ਕਿਹਾ ਉਹਦੇ ਅੰਦਰ ਵਿਧਾਨ ਸਭਾ ਦੇ ਅੰਦਰ ਕਿ ਆਹ ਜਿਹੜੇ ਕਾਨੂੰਨ ਹੈਗੇ ਸਰਕਾਰ ਨੂੰ ਰੱਦ ਕਰ ਦੇਣੇ ਚਾਹੀਦੇ ਹੈ ਕਲੀਅਰ ਕੱਟ ਵਰਡਾਂ ਦੇ ਵਿੱਚ ਕਿਹਾ ਔਰ ਵੋਟ ਜਿਹੜੀ ਹੈ ਉਲਟ ਪਾਈ ਤੇ ਜਿਹੜੇ ਇਹਨਾਂ ਦੀ ਅਗਰ ਸੀਕਰੇਟ ਵੋਟਿੰਗ ਹੁੰਦੀ ਤਾਂ ਜਿਹੜੇ ਬੀਜੇਪੀ ਦੇ ਵਿਧਾਇਕ ਜੇਜੇਪੀ ਦੇ ਵਿਧਾਇਕ ਔਰ ਦੂਸਰੇ ਵਿਧਾਇਕ ਜਿਹਨਾਂ ਦੀ ਅੱਖ ਦੀ ਜਿਹੜਾ ਸਿਸਟਮ ਹੈਗਾ ਉਹ ਦੂਜੇ ਪਾਸੇ ਔਰ ਦੂਜੇ ਦਾ ਦੂਜੇ ਪਾਸੇ ਹੈ ਉਹ ਕਲੀਅਰ ਕੱਟ ਵੋਟ ਦੇ ਕੇ ਜਾਂਦੇ ਔਰ ਵੋਟ ਦੇ ਕੇ ਜਾਂਦੇ ਕਿਸਾਨਾਂ ਦੇ ਹੱਕ ਤੇ ਪਤਾ ਲੱਗ ਜਾਣਾ ਸੀ ਇਹਨਾਂ ਨੂੰ ਇਹਨਾਂ ਨੇ ਜਾਣ ਬੁੱਝ ਕੇ ਬੀਜੇਪੀ ਨੇ ਉੱਥੇ ਚਤਰਾਈ ਕੀਤੀ ਦੂਜੀ ਇੱਕ ਮਿੰਟ ਸਰਮਾਰੇ ਸਾਹਿਬ ਪਾਣੀ ਪੀਓ थोड़ी देर पहला की हुड्डा साहब ने जमीन रिलीज करती खट्टर साहब ने बावल दे विच पूरी 3,000 acres जमीन रिलीज की है ਔਰ ਉਹ ਵੀ ਸੈਕਸ਼ਨ 9 ਤੋਂ ਬਾਅਦ ਅਵਾਰਡ ਹੋਣ ਤੋਂ ਬਾਅਦ ਉਹਦੇ ਪੈਸੇ ਵਾਪਿਸ ਹੁਣ ਕਿਸ ਤੋਂ ਲਾਉਂਗੇ ਤੁਸੀਂ ਇਹ ਦੱਸਣਾ ਚਾਹੀਦਾ ਖੱਟਰ ਸਾਹਿਬ ਨੂੰ ਠੀਕ ਹੈ ਟਿੰਗਰਾ ਸਾਹਿਬ ਇੱਕ ਗੁੜਗਾਉਂ ਦੇ ਵਿੱਚ ਇੱਕ ਬੀਜੇਪੀ ਦਾ ਇੱਕ ਆਪਣਾ ਬਣਿਆ ਹੈਗਾ ਬੀਜੇਪੀ ਦਾ ਉਹ ਜਿਹੜਾ ਕਿ ਸਰਕਾਰੀ ਸੰਸਥਾ ਜਿਹੜੀ ਸੰਸਥਾਵਾਂ ਦੀ ਜ਼ਮੀਨ ਹੁੰਦੀ ਹੈ ਉਹਨੂੰ ਬਦਲ ਕੇ ਕਮਰਸ਼ੀਅਲ ਜ਼ਮੀਨ ਦੇ ਵਿੱਚ ਕਨਵਰਟ ਕਰਾ ਲਈ ਔਰ ਉੱਥੇ ਬੀਜੇਪੀ ਦਾ ਦਫ਼ਤਰ ਬਣ ਰਿਹਾ ਔਰ ਉਹ ਠੀਕ ਆ ਰਿਹਾ ਸੁਣਾਰੇ ਸਾਹਿਬ ਤੁਸੀਂ ਬੇਲ ਪੇ ਨਿਕਲੇ ਹੋਏ ਹੋ ਅਵਿਸ਼ਵਾਸ ਪ੍ਰਤਾਪ ਲੈ ਕੇ ਆਏ ਹੋ ਉਹਨਾਂ ਨੂੰ ਤੁਸੀਂ ਸਾਡਾ ਕੁਛ ਨੀ ਵਿਗੜਨਾ ਅਸੀਂ ਤਾਂ ਫਿਰ ਕਹਿ ਰਹੇ ਹਾਂ ਘਮੰਡ ਨਾਲ ਨੀ ਕਹਿ ਰਹੇ ਜਨਤਾ ਦੀ ਤਾਕਤ ਤੇ ਕਹਿ ਰਹੇ ਕਿ ਤੁਸੀਂ 6 ਮਹੀਨੇ ਵਿੱਚ ਲੈ ਕੇ ਆਏ ਹੋ ਤੁਹਾਡੇ ਤੁਸੀਂ ਤੋਂ ਪਹਿਲੇ ਤੋਂ ਲਾ ਨਹੀਂ ਸਕਦੇ 6 ਮਹੀਨੇ ਤੁਸੀਂ ਤਾਂ ਕਿਸੇ ਤੇ ਵਿਸ਼ਵਾਸ ਹੀ ਨਹੀਂ ਕਰਦੇ ਨਾ ਸੁਪਰੀਮ ਕੋਰਟ ਤੇ ਵਿਸ਼ਵਾਸ ਕਰਦੇ ਹੋ ਨਾ ਕਿ ਕਿਸਾਨਾਂ ਦੇ ਖਿਲਾਫ ਹੋ ਗਿਆ ਨਾ ਸੁਨਾਰੇ ਸਾਹਿਬ ਤੁਸੀਂ ਵਾਰ-ਵਾਰ ਕਹਿ ਰਹੇ ਹੋ ਜਨਤਾ ਦੀ ਤਾਕਤ ਦੇ ਸਿਰ ਤੇ ਅਸੀਂ ਇਹ ਗੱਲ ਕਹਿ ਰਹੇ ਹਾਂ ਸਰ ਜਨਤਾ ਵਿੱਚ ਜਾ ਕੇ ਕਹਿ ਦਿਓ ਨਾ ਇਹ ਖੇਤੀ ਨੂੰ ਰੱਦ ਨਹੀਂ ਕਰਨੇ ਪਤਾ ਲੱਗ ਜੂ ਤੁਹਾਨੂੰ ਦੇਖੋ ਕੇਪੀ ਜੀ ਦੇਖੋ 2019 ਵਿੱਚ ਸਾਡੀ ਸਰਕਾਰ ਸੈਂਟਰ ਤੇ ਬਣੀ ਹੈ 80% ਲੋਕ ਕਿਸਾਨ ਖੇਤਾਂ ਗਾਵਾਂ ਵਿੱਚ ਰਹਿੰਦੇ ਨੇ ਪਿੰਡਾਂ ਵਿੱਚ ਰਹਿੰਦੇ ਨੇ ਜੇ ਉਹ ਸਾਨੂੰ ਵੋਟ ਨਾ ਦਿੰਦੇ ਤਾਂ ਸਰਕਾਰ ਥੋੜੀ ਬਣਦੀ ਔਰ ਆਉਣ ਦੇ ਵਾਲੇ 2024 ਵਿੱਚ ਵੀ ਤੁਸੀਂ ਦੇਖ ਲਿਓ ਇਹ ਜਿਹੜੇ ਕਿਸਾਨ ਦੇ ਐਕਟ ਨੇ ਕਿਸਾਨ ਦੇ ਫਾਇਦੇ ਵਾਸਤੇ ਨੇ ਕਾਂਗਰਸ ਤੋਂ ਆਪਣੀ ਸਿਆਸਤ ਕਰ ਰਹੀ ਹੈ ਅਬ ਕਿੰਨੇ ਦਿਨ ਚੱਲੂਗੀ ਸਿਆਸਤ ਨਹੀਂ ਇਹਨਾਂ ਦੀ ਪਾਰਟੀ ਕਿੰਨੇ ਦਿਨ ਚੱਲੂਗੀ ਮੈਨੂੰ ਤਾਂ ਇਹ ਸਮਝ ਮੈਂ ਨਹੀਂ ਆ ਰਿਹਾ ਚਲੋ ਹੁਣ ਲੋਕਾਂ ਵਿੱਚ ਜਾ ਕੇ ਕਿਉਂ ਨਹੀਂ ਅਪੀਲ ਕਰਦੇ ਚਲੋ ਇੱਕ ਮੈਂ ਛੋਟਾ ਬ੍ਰੇਕ ਲੈ ਲਵਾਂ ਸਰ ਛੋਟਾ ਜਿਹਾ ਇੱਕ ਛੋਟਾ ਬ੍ਰੇਕ ਲੈਂਦੇ ਹਾਂ ਬ੍ਰੇਕ ਤੋਂ ਵਾਪਸ ਆ ਕੇ ਕਿਸਾਨ ਦਾ ਸਵਾਲ ਹੋ ਰਿਹਾ ਅਤੇ ਕਿਸਾਨ ਦਾ ਸਵਾਲ ਪੰਜਾਬ ਤੋਂ ਸ਼ੁਰੂ ਹੁੰਦਾ ਹਰਿਆਣਾ ਦੇ ਨਾਲ ਖੜਾ ਹੋਇਆ ਅਤੇ ਦਿੱਲੀ ਬਾਰਡਰ 'ਤੇ ਜਾ ਕੇ ਰੁਕ ਗਿਆ ਪਰ ਉਹ ਰੁਕੇ ਹੋਏ ਸਵਾਲ ਨੇ ਪੂਰੇ ਦੇਸ਼ ਦੇ ਵਿੱਚ ਤਕਰੀਬਨ ਇਸ ਵਕਤ 20 ਸੂਬੇ ਆ ਜਿੱਥੇ ਕਿਸਾਨ ਸੰਘਰਸ਼ ਦਾ ਅਸਰ ਨਜ਼ਰ ਆ ਰਿਹਾ ਪਰ ਸਰਕਾਰ ਮੰਨੂਗੀ ਨਹੀਂ ਕਿਸਾਨ ਕਹਿੰਦੇ ਅਸੀਂ 20 ਸੂਬਿਆਂ ਦੇ ਵਿੱਚ ਲੋਕਾਂ ਨੂੰ ਸਮਝਾ ਰਹੇ ਹਾਂ ਦੱਸ ਰਹੇ ਹਾਂ ਅਤੇ ਜਿਹੜੇ 5 ਸੂਬਿਆਂ ਜਿੱਥੇ ਚੋਣਾਂ ਹੈਗੀਆਂ ਉਹ ਉੱਥੇ ਦੱਸਾਂਗੇ ਕਿ ਕਿਹਨੂੰ ਵੋਟ ਪਾਉਣੀ ਆ ਹਰਿਆਣਾ 'ਚ ਕੌਣ ਹਾਰਿਆ ਵਾਪਸ ਆ ਕੇ ਫਿਰ ਪੁੱਛਾਂਗੇ ਹਰਿਆਣਾ ਦੇ ਬੇਭਰੋਸ ਕੀਮਤ ਨੇ ਕਿਸਾਨ ਸੰਘਰਸ਼ ਨੂੰ ਸਿਆਸਤ ਬਾਰੇ ਕੀ ਸੁਨੇਹਾ ਦਿੱਤਾ ਅਰਜੀਵ ਗੁਦਾਰਾ ਜਦੋਂ ਇਹੋ ਜਿਹਾ ਬੇਭਰੋਸ ਕੀਮਤਾ ਡਿੱਗਦਾ ਹੈਗਾ ਤਾਂ ਇੱਕ ਸੁਨੇਹਾ ਇਹ ਜਾਂਦਾ ਕਿ ਕਿਸਾਨਾਂ ਦੀ ਆਵਾਜ਼ ਆ ਜਿਹੜੀ ਉਹ ਨਹੀਂ ਸੁਣੀ ਜਾ ਰਹੀ ਅਤੇ ਜਿਹੜੇ ਜਨਤਾ ਦੇ ਨੁਮਾਇੰਦੇ ਹੈਗੇ ਆ ਉਹ ਇਸ ਬੇਭਰੋਸ ਕੀਮਤੇ ਦੇ ਵਿਚਾਲੇ ਹਾਰ ਗਏ ਆ ਅਰਜੀਵ ਗੁਦਾਰਾ ਜਦੋਂ ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਦੀ ਗੱਲ ਕਰਦੇ ਹਾਂ ਇਸ ਕਿਸਾਨ ਸੰਘਰਸ਼ ਦੀ ਗੱਲ ਕਰਦੇ ਹਾਂ ਉਹਨਾਂ ਲੋਕਾਂ ਤੱਕ ਕੀ ਸੁਨੇਹਾ ਗਿਆ ਹੋਊਗਾ ਕਿਸਾਨ ਹਾਰੇ ਹੈ ਸਿਆਸਤ ਹਾਰੀ ਹੈ ਹਰਿਆਣਾ ਹਾਰ ਗਿਆ ਜਨਤਾ ਹਾਰ ਗਈ ਜਿੱਤਿਆ ਕੌਣ ਗੁਦਾਰਾ ਸਾਹਿਬ ਸਰ ਲੋਕਤੰਤਰ ਦੇ ਵਿੱਚ ਜਨਤਾ ਨੂੰ ਆਪਦੇ ਆਵਾਜ਼ ਉਠਾਉਣ ਦੇ ਕਈ ਰਾਸਤੇ ਮੌਜੂਦ ਨੇ ਸਾਡਾ ਦੇਸ਼ ਦਾ ਸੰਵਿਧਾਨ ਇਹ ਰਾਸਤਾ ਦਿੰਦਾ ਹੈ ਦੇਸ਼ ਦੇ ਕਿਸਾਨ ਆਪਦੀ ਆਵਾਜ਼ ਉਠਾ ਰਹੇ ਨੇ ਇਹ ਹੋ ਸਕਦਾ ਹੈ ਕਿ ਜਿਨ੍ਹਾਂ ਨੇ ਕਦੇ ਖੇਤੀ ਕਿਸਾਨੀ ਵੇਖੀ ਨਹੀਂ ਉਹਨਾਂ ਦਾ ਦਰਦ ਵੇਖਿਆ ਨਹੀਂ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਮਾਫ਼ੀ ਮੰਗਣ ਤੋਂ ਲੈ ਕੇ ਲਗਾਤਾਰ ਅੰਬਾਨੀ ਅਡਾਨੀ ਤੱਕ ਦਾ ਸਾਥ ਨਿਭਾਉਣ ਦਾ ਵਚਨ ਲਿਆ ਹੋਵੇ ਪ੍ਰਣ ਲਿਆ ਹੋਵੇ ਉਹਨਾਂ ਨੂੰ ਹੋ ਸਕਦਾ ਨਜ਼ਰ ਨਾ ਆਉਂਦੇ ਹੋਣ ਕਿਸਾਨ
परंतु किसान तकलीफ दे विच है। किसान अंबानी अडानी नूं जिहड़ी खेती सौंपण दी सरकार दी कोशिश है उहदे खिलाफ लड़ रही है। सुप्रीम कोर्ट ने सरकार नूं पुछिया कि तुसीं इह कानून इह फैसला हुण तक स्थगित करन नूं तैयार हो, सरकार ने हाँ नहीं कीती। सुप्रीम कोर्ट ने ऑर्डर कर दिता, गलबात हो रही सी, सरकार ने गलबात दे विच कहा असीं इहनूं 1.5 साल वास्ते स्थगित कर देंगे। मैनूं समझ नहीं आती, किसानां ने रद्द कर दिता, उह ठीक रद्द कर दिता क्योंकि सुप्रीम कोर्ट के फैसले तो बाद रद्द स्थगित करने तो बाद सरकार स्थगित करने की गल कर रही थी। इस तरह के अथकंडे इस तरह की तिकड़मबाजी लड़ा रही थी। हुण एक पासे संघर्ष चल रहा है, संघर्ष के तरह तरह के प्रयोग हो रहे हैं, तरह तरह के अंदोलन के रूप ने। हुण जिथे चोण हो रही है उत्थे भी किसान लीडर जाके कहण वाले ने, उन्होंने फैसला किया सी कहांगे कि जिहड़ी सरकार खेती किसानी की कंज्यूमर की ईसी एक्ट के अमेंडमेंट करके सीधी कंज्यूमर को चोट पहुंचाने की गल है, पूरे देश के उत्ते जिस तरह प्रहार कर रही है, लोगों की गल नहीं सुन रही है, वो सरकार नूं वोट ना पाओ। सरकार बीजेपी दी हैगी, जेजेपी ते बीजेपी आमने सामने चोण लड़े सी, एक दूजे नूं गाला कढ़दे हुए एक दूजे दे खिलाफ बोलदे चोण लड़े सी, उन्हां ने हथ मिला के सरकार बनाई हुई है, इह वी असीं जाणदे आ। सत्ता दे लालच जेल जाण तो बचण दे तौर तरीकियां दे करके जेजीपी ने जिस तरह सपोर्ट किया है, देवीलाल दी विरासत नूं कलंकित किया है जेजीपी ने, उस करके सरकार बची है। इहदा मतलब यह नहीं कि हरियाणे दे लोग हार के, हरियाणे दे लोग जित रहे ने। हरियाणे दे विच जिहड़ा धरातल दे विच लोकतंत्र है, हरियाणे दा कोई मंत्री कोई एमएलए ईवन मुख्यमंत्री लोगों के जाके आपकी गल करन दे सक्षम नहीं गा, ये गल सारे जानते हैं। असीं केपी जी बस आखिरी गल कर लां, हरियाणा की कांग्रेस सरकार कांग्रेस पार्टी ने अविश्वास मत लिया के इस मुद्दे नूं हरियाणा की विधानसभा के पटल से रखा, सरकार जो कुछ इहदे बारे कर रही उहनूं पटल से रखा, इहदा तां स्वागत किया जाना चाहिए। उत्थे जिहड़े जिहड़े जिन्हां ने वोट पाणी सी उह बंदियां दी वोट नाल ही फैसला होना सी, पर उत्थे अविश्वास मत दा गिरण दा मतलब इह नहीं गा कि उह हार गए। मैं केपी जी एक गल होर करना चाहना, वैसे तो सनवारिया जी की गल नूं मैं हस सकदा, उहदा कोई जवाब देण दा कोई मैनूं मतलब नजर नहीं आता, पर मैं दो फैक्ट रखना चाहना तुहाडे सामने। एक गल ठीक है कि SEZ कानून जदों बनिया, रिलायंस का SEZ झज्जर ते गुड़गांव दे एरिया दे बनाने दी हुड्डा सरकार ने जिहड़ी प्लानिंग कीती सी उहदे च किन्ने सारी जमीन उत्थे चली गई, परंतु SEZ कानून इह सरकार दे आउण तों बाद भी हैगा, उह जमीन रिलायंस कोल हुण भी हैगी। जिन्हां नूं जिन्हां इहनूं तुसीं विचार कर लिओ, पता ला लिओ कि गोपाल कांडे वर्गिआं ने किन्ने CLU लए सी उह सरकार तों, क्योंकि इह सरकार ने आके उह CLU रद्द करन दी गल कीती, उस गोपाल कांडे दा तां इह लोकां दा समर्थन लिआ। दूजी गल ठीक है कि कांग्रेस के नेता बेल दे उत्ते ने, परंतु की करिए साडा लोकतंत्र इजाजत दिंदा है, साडे ते जिहड़े नूं तड़ी पार ने उन्हां नूं होम मिनिस्टर बनने की इजाजत दिंदा है कानून, संविधान इजाजत दिंदा है। अच्छा जी बारे भी बहुत सारे फैसले ने, राजधर्म निभाण की गल मोदी साहब बारे अज वाजपेयी जी ने कही सी, सावरिया साहब ने बड़े माननीय ने ठीक कर जी जरा, तुहाडा आर्गूमेंट आ गया सर। हां मिस्टर सनवारिया, यस मैं हुण गोदारा जी दा प्रवचन सुन रहा सी और वो मेरी स्टेटमेंट ते हंस रहे सी, भाई साहब तुहाडी तो स्टेक हरियाणा विच जीरो ने, तुहाडे लीडर जिहड़े ने, और सुन लो हुण तुहाडे लीडर जो झंडा लेके आके घूमदे सी ना टीकरी बॉर्डर ते, इस दे बाद 26 जनवरी दे बाद किथे नजर नहीं आए। ਉਹਨਾਂ ਦੇ ਕਿਸਾਨ ਨੇਤਾ ਨੇ ਕਿਹਾ ਕਿ ਸਾਡਾ ਨੇਤਾ ਹੀ ਨਹੀਂ ਹੈ, ਉਹ ਤਾਂ ਸਾਡੀ ਮੀਟਿੰਗ ਵਿੱਚ ਹੀ ਨਹੀਂ ਹੈ, ਤੁਸੀਂ ਕਿਸਾਨਾਂ ਦੇ ਬਾਰੇ ਵਿੱਚ ਇੱਕ ਮਿੰਟ ਮਿਸਟਰ ਗੁਦਾਰਾ ਇੱਕ ਮਿੰਟ ਉਹਨਾਂ ਬੋਲਣ ਗੁੰਮਲੇ ਜੀ ਬੇਬੁਨਿਆਦ ਗੱਲਾਂ ਕਰ ਰਹੇ ਹੋ ਤੁਸੀਂ, ਆ ਰਹੇ ਹੋ ਤੁਸੀਂ ਲੜਣਾ, ਤੁਸੀਂ ਬੋਲ ਰਹੇ ਹੋ ਬੜਬੜ ਤੁਸੀਂ ਕਰਨ ਲੱਗ ਪੈਣੇ ਹੋ, ਸਮਝ ਤੁਹਾਨੂੰ ਆਉਂਦਾ ਨਹੀਂ ਬੋਲਣਾ ਕੀ ਹੈ, ਮੈਂ ਬੋਲ ਰਿਹਾ ਹਾਂ ਸ਼ਾਂਤ ਰਹੋ, ਬਜ਼ੁਰਗ ਹੈ ਕਿ ਸਿਰ ਦਾ ਖਿਆਲ ਰੱਖੋ। ਇੱਕ ਮਿੰਟ ਮਿਸਟਰ ਗੁਦਾਰਾ ਇੱਕ ਮਿੰਟ ਪਲੀਜ਼, ਮਿਸਟਰ ਗੁਦਾਰਾ ਇੱਕ ਮਿੰਟ ਪਲੀਜ਼, ਆਪਾਂ ਨਿੱਜੀ ਅਟੈਕ ਨਾ ਕਰੀਏ ਪਲੀਜ਼। ਸਨਵਾਰੀਆ ਸਾਹਿਬ, ਸਨਵਾਰੀਆ ਸਾਹਿਬ, ਸਨਵਾਰੀਆ ਸਾਹਿਬ ਇੱਕ ਮਿੰਟ ਸਰ, ਸਵਾਲ ਸੁਣ ਲਓ ਸਰ, ਸਵਾਲ ਸੁਣ ਲਓ ਸਰ, ਸਨਵਾਰੀਆ ਸਾਹਿਬ ਸਵਾਲ ਸੁਣ ਲਓ ਸਰ, ਸਨਵਾਰੀਆ ਸਾਹਿਬ ਸਰ ਸਵਾਲ ਸੁਣ ਲਓ ਸਰ, ਸੁਣੋ ਤੁਹਾਡੀ ਸਟੇਕ ਕੀ ਹੈ ਭਾਈ ਸਾਹਿਬ, ਤੁਹਾਡੇ ਤੋਂ ਕਿਸ ਤੁਸੀਂ ਤੋਂ ਕਿਸ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੋ ਤੁਸੀਂ ਸਾਂਦੇ ਹਿੱਤੇ ਸੀ ਬਣ ਰਹੇ ਹੋ, ਤੁਸੀਂ ਤਾਂ ਕਿਤੇ ਨਜ਼ਰ ਹੀ ਨਹੀਂ ਆ ਰਹੇ। ਸਨਵਾਰੀਆ ਸਾਹਿਬ, ਸਨਵਾਰੀਆ ਸਾਹਿਬ, ਸਨਵਾਰੀਆ ਸਾਹਿਬ, ਸਨਵਾਰੀਆ ਸਾਹਿਬ, ਸਨਵਾਰੀਆ ਸਾਹਿਬ, ਤੁਸੀਂ ਕਹਿ ਰਹੇ ਹੋ, ਸੁਨਾਰੇ ਸਾਹਿਬ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਲੇ ਕੁਝ ਨਹੀਂ ਹੈਗਾ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਇਹਨਾਂ ਕੋਲੇ ਕੋਈ ਸੀਟ ਨਹੀਂ ਹੈਗੀ ਸੁਨਾਰੇ ਸਾਹਿਬ, ਠੀਕ ਹੈ ਤੁਹਾਡਾ ਸਵਾਲ, ਹੋਰ ਕੀ ਕਹਿਣਾ ਚਾਹ ਰਹੇ ਸੁਨਾਰੇ ਸਾਹਿਬ, ਹੋਰ ਕੀ ਕਹਿਣਾ ਚਾਹ ਰਹੇ ਤੁਸੀਂ, ਕੀ ਕਹਿਣਾ ਚਾਹ ਰਹੇ ਹੋ ਬੋਲੋ। ਮੈਂ ਗੁਰਦਾਰਾ ਸਾਹਿਬ ਨੂੰ ਕਹਿ ਰਿਹਾ ਜਦੋਂ ਇਹ ਪੂਰਾ ਆਪਣਾ ਮਾਲਕ ਦੇ ਰਹੇ ਸੀ, ਮੈਂ ਇਹ ਕਹਿਣਾ ਚਾਹਤਾ
ਦੀ ਗੱਲ ਨਹੀਂ ਹੈ ਕਿ ਜੋ ਕਿਸਾਨ ਹਿੱਤੇ ਸੀ ਇਹ ਲੋਕੀ ਕਹਿ ਰਹੇ ਨੇ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈਣਾ ਸਰ, ਤੁਹਾਡੀ ਆਵਾਜ਼ ਮੇਰੇ ਕੋਲ ਕਲੀਅਰ ਨਹੀਂ ਆ ਰਹੀ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆ ਰਿਹਾ ਸਰ, ਵਾਪਸ ਆ ਰਿਹਾ ਸਰ, ਵਾਪਸ ਆ ਰਿਹਾ। ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਹਰਿਆਣਾ 'ਚ ਕੌਣ ਹਾਰਿਆ। ਇਸ ਸਵਾਲ ਦਾ ਜਵਾਬ ਤਕਰੀਬਨ ਮਿਲ ਚੁੱਕਿਆ, ਕੌਣ ਹਾਰਿਆ ਕੌਣ ਜਿੱਤਿਆ, ਪਰ ਇਸ ਸਭ ਦੇ ਵਿਚਾਲੇ ਕਿਸਾਨ ਸੰਘਰਸ਼ ਨੂੰ ਸੁਨੇਹਾ ਕੀ ਗਿਆ, ਇਹ ਸਵਾਲ ਬੜਾ ਮਹੱਤਵਪੂਰਨ ਹੈ ਕਿਸਾਨਾਂ ਲਈ। ਇਸ ਸਦਨ ਦੇ ਵਿੱਚ ਬੇਭਰੋਸਗੀ ਮਤੇ ਦਾ ਆਉਣਾ ਉਹਦਾ ਮਤਲਬ ਹੈ ਕੀ? ਵਾਪਸ ਆ ਰਿਹਾ ਹਰਿਆਣਾ ਦੇ ਬੇਭਰੋਸਗੀ ਮਤੇ ਨੇ ਕਿਸਾਨ ਸੰਘਰਸ਼ ਨੂੰ ਸਿਆਸਤ ਬਾਰੇ ਕੀ ਸੁਨੇਹਾ ਦਿੱਤਾ। ਸੁਨਵਾਰੀਆ ਸਾਹਿਬ, ਜਿਹੜੀ ਆ ਸਦਨ ਦੇ ਵਿੱਚ ਸਭ ਕੁਛ ਹੋਇਆ, ਇਹਦੀ ਤੁਹਾਨੂੰ ਮੁਬਾਰਕ ਦਿੱਤੀ ਜਾਣੀ ਚਾਹੀਦੀ ਹੈ ਸਰ। ਸੁਨਵਾਰੀਆ ਸਾਹਿਬ, ਦੇਖੀਏ ਸਾਹਿਬ, ਮੈਨੂੰ ਮੁਬਾਰਕ ਦੇਣ ਦੇ ਬਜਾਏ ਹਰਿਆਣਾ ਦੀ ਜਨਤਾ ਨੂੰ ਮੁਬਾਰਕ ਦਿਓ ਕਿ ਜਿਹੜੇ ਨੁਮਾਇੰਦੇ ਉਹਨਾਂ ਨੇ ਚੁਣ ਕੇ ਭੇਜੇ ਨੇ। ਸੁਨਵਾਰੀਆ ਸਾਹਿਬ, ਸੁਨਵਾਰੀਆ ਸਾਹਿਬ, ਸੁਨਵਾਰੀਆ ਸਾਹਿਬ, ਇੱਕ ਮੇਰੀ ਗੁਜ਼ਾਰਿਸ਼ ਹੈ ਸਰ, ਬਾਕੀ ਸਰ ਤੁਹਾਡਾ ਹੈਗਾ ਵੀ ਤੁਸੀਂ ਮੰਨੀ ਜਾਂ ਨਹੀਂ ਮੰਨੀ ਗੁਜ਼ਾਰਿਸ਼। ਸਰ ਮੇਰੀ ਗੁਜ਼ਾਰਿਸ਼, ਜਿਹੜੇ 55 ਤੁਹਾਡੇ ਵਿਧਾਇਕ ਆ ਜਿਨ੍ਹਾਂ ਨੇ ਹੱਕ ਵਿੱਚ ਵੋਟ ਪਾਈ ਆ 55+1, ਉਹ ਤੁਹਾਡੀ ਹੈਗੇ ਆ ਕਿ ਤੁਸੀਂ 56 ਨੂੰ ਲੈ ਕੇ ਜਾਣਾ ਕਿ ਨਹੀਂ ਲੈ ਕੇ ਜਾਣਾ, ਕਿਉਂਕਿ 56 ਇੰਚ ਦਾ ਸੀਨਾ ਉਹ ਵੀ ਬੜੇ ਸਵਾਲ ਕਰਦੇ ਰਹੇ ਤੁਹਾਡੇ ਵਿਰੋਧੀ। ਸੁਨਾਰੇ ਸਾਹਿਬ, ਤੁਸੀਂ 56 ਜਣਿਆਂ ਨੂੰ ਇੱਕ ਵੱਡੀ ਰੈਲੀ ਦੇ ਵਿੱਚ ਖੜ੍ਹੇ ਕਰਕੇ ਉੱਥੇ ਹਰਿਆਣਾ ਦੀ ਜਨਤਾ ਧੰਨਵਾਦ ਕਿਉਂ ਨਹੀਂ ਕਰਦੇ ਪਏ? ਸੁਨਾਰੇ ਸਾਹਿਬ, ਕਰੋ ਨਾ ਤੁਸੀਂ ਧੰਨਵਾਦ, ਕੋਈ ਹਫ਼ਤਾ 10 ਦਿਨ ਲੈ ਲਓ ਤੁਹਾਨੂੰ ਸੁਨਾਰੀਆ ਸਾਹਿਬ। ਨਹੀਂ ਨਹੀਂ ਕੇਪੀ ਜੀ, ਜਨਤਾ ਦਾ ਧੰਨਵਾਦ ਕਰਨ ਵਾਸਤੇ ਸਮਾਂ ਆਊਗਾ, ਅਸੀਂ ਫਿਰ ਜਨਤਾ ਵਿੱਚ ਜਾਵਾਂਗੇ। ਆਜ ਤੋਂ ਮੈਂ ਭੁਪਿੰਦਰ ਸਿੰਘ ਜੀ ਦਾ ਧੰਨਵਾਦ ਕਰਦਾ ਹਾਂ, ਉਹ ਕਹਿੰਦਾ ਮੇਰੇ ਕੋਲ ਨੰਬਰ ਨਹੀਂ ਹੈ, ਮੈਂ ਤਾਂ ਉਦਾਂ ਹੀ ਸੋਚਿਆ, ਰਾਤ ਮੈਂ ਆਈਡੀਆ ਆਇਆ ਜਿੱਤੋਂਗੇ ਤੇ ਇਹੀ। ਅਸੀਂ ਸਾਰੇ ਜਿਹੜੇ 56 ਆਦਮੀ ਜੇ ਨੇ, ਅਸੀਂ ਤਾਂ ਪਹਿਲੇ ਕਹਿ ਰਹੇ ਸੀ ਕਿ ਅਵਿਸ਼ਵਾਸ ਪ੍ਰਸਤਾਵ ਜਿਹੜਾ ਇਹਨਾਂ ਦਾ ਫਲ ਹੋ, ਔਰ ਮੈਂ ਨਹੀਂ ਕਹਿ ਰਿਹਾ ਸੀ, ਇਹਨਾਂ ਦੇ ਲੀਡਰ ਕਹਿ ਰਹੇ ਸੀ ਕਿ ਇਹ ਤਾਂ ਫਲ ਆਊਟ ਹੋ ਜਾਏਗਾ, ਅਸੀਂ ਹਾਰ ਜਾਵਾਂਗੇ ਉੱਥੇ। ਠੀਕ ਹੈ, ਠੀਕ ਹੈ, ਸਾਨੂੰ ਮੌਕਾ ਦਿੱਤਾ ਕਿ ਅਸੀਂ ਆਪਣੀ ਰਿਕੁਆਇਰ ਜਿਹੜੀ ਅਸੀਂ ਕੰਮ ਕੀਤਾ ਕਿਸਾਨਾਂ ਵਾਸਤੇ ਉਹ ਬਤਾਉਣ ਵਾਸਤੇ ਮੌਕਾ ਦਿੱਤਾ ਇਹਨਾਂ ਨੇ। ਠੀਕ ਹੈ। ਕੇਵਲ ਢਿੰਗਰਾ, ਤੁਸੀਂ ਸਿਰਫ ਇਸ ਪ੍ਰੈਸ਼ਰ ਵਿੱਚ ਆ ਗਏ ਕਿ ਮਿਸਟਰ ਚੌਟਾਲਾ ਨੇ ਰਿਜ਼ਾਈਨ ਕਰਤਾ ਅਤੇ ਤੁਹਾਡੇ 'ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਵੀ ਤੁਸੀਂ ਵੀ ਰਿਜ਼ਾਈਨ ਕਰੋ ਕੋਈ ਨਾ ਕੋਈ ਜਾਣਾ, ਤੁਸੀਂ ਉਲਟੀ ਇੱਕ ਵੱਡੀ ਗੇਮ ਖੇਡੀ ਕਿ ਬੇਭਰੋਸਗੀ ਮਤਾ ਲਿਆਓ, ਤੁਸੀਂ ਆਪਦੀ ਸਰ ਸਿਆਸਤ ਬਚਾਉਣੀ ਹੈ ਜਾਂ ਵਾਕਈ ਕਿਸਾਨਾਂ ਲਈ ਸੰਜੀਦਾ ਹੈ? ਕਿ ਕੇਵਲ ਢਿੰਗਰਾ ਸਾਹਿਬ, ਨਹੀਂ ਦੇਖੋ ਇੱਕ ਮਿੰਟ, ਪਹਿਲਾਂ ਜੋ ਇਹ ਸਵਰੀਆ ਸਾਹਿਬ ਕਹਿ ਰਹੇ ਆ, ਸਰ ਸਵਰੀਆ ਸਾਹਿਬ ਨੂੰ ਛੱਡੋ ਸਰ, ਟਿਗਰਾ ਸਾਹਿਬ ਮੇਰੇ ਸਵਾਲ ਦਾ ਜਵਾਬ ਦਿਓ, ਛੱਡੋ ਸਵਰੀਆ ਸਾਹਿਬ। ਇੱਕ ਮਿੰਟ, ਮੈਂ ਸਿਰਫ ਇੰਨੀ ਕੁ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ ਇਹਨਾਂ ਦੇ ਕੰਨ 'ਚ ਆ ਕੇ ਕੋਈ ਪਤਾ ਨਹੀਂ ਕਿਵੇਂ ਗੱਲ ਕਿਸ ਟਾਈਮ ਤੇ ਕਿਵੇਂ ਕਹਿ ਦਿੰਦਾ, ਮੈਨੂੰ ਸਮਝ ਨਹੀਂ ਆਉਂਦੀ। ਉੱਥੇ ਤਾਂ ਵਿਧਾਨ ਸਭਾ ਦੇ ਅੰਦਰ ਸਾਰੀਆਂ ਗੱਲਾਂ ਚੱਲ ਰਹੀਆਂ ਸੀਗੀਆਂ, ਉਹ ਦੇਖਣੀਆਂ ਸੀਗੀਆਂ ਇਹਨਾਂ ਨੇ, ਦੇਖੀਆਂ ਨਹੀਂ ਸ਼ਾਇਦ, ਦੇਖ ਲੈਣਾ ਚਾਹੀਦਾ ਸੀਗਾ। ਚਲੋ ਛੱਡੋ ਸੁਨਵਾਰੀ ਸਾਹਿਬ, ਪਲੀਜ਼ ਸੁਨਵਾਰੀ ਸਾਹਿਬ, ਪਲੀਜ਼ ਪਲੀਜ਼ ਸੁਨਵਾਰੀ ਸਾਹਿਬ, ਪਲੀਜ਼ ਆਪਾਂ ਟਾਈਮ ਵੇਸਟ ਕਰਾਂਗੇ ਸਰ, ਆਪਾਂ ਟਾਈਮ ਵੇਸਟ ਕਰਾਂਗੇ। ਕੇਵਲ ਟਿੰਗਰਾ ਸਾਹਿਬ, ਮੈਂ ਤੁਹਾਨੂੰ ਸਵਾਲ ਜਿਹੜਾ ਕੀਤਾ ਉਹਦਾ ਜਵਾਬ ਦੇ ਦਿਓ ਕਿਰਪਾ ਕਰਕੇ। ਦੇਖੋ ਕਾਂਗਰਸ ਕਿਸਾਨਾਂ ਦੇ ਨਾਲ ਖੜੀ ਹੈ, ਕਿਸਾਨਾਂ ਦੇ ਨਾਲ ਪੂਰੀ ਕੰਧੇ ਦੇ ਨਾਲ ਕੰਧਾ ਲਾ ਕੇ ਖੜੀ ਹੈ ਉਹਨਾਂ ਦੇ, ਔਰ ਕਿਸਾਨਾਂ ਦੀ ਪੂਰੀ ਹਿਮਾਇਤ ਵਿੱਚ ਖੜੀ ਹੈ, ਕਿਉਂਕਿ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੇ ਉੱਤੇ ਲਾਠੀਆਂ ਮਾਰੀਆਂ ਗਈਆਂ, ਉਹਨਾਂ ਦੇ ਉੱਤੇ ਅਸ਼ਰੂ ਗੈਸ ਦੇ ਗੋਲੇ ਛੱਡੇ ਗਏ, ਉਹਨਾਂ ਦੇ ਰਸਤੇ ਰੋਕੇ ਗਏ, ਠੀਕਰੀ ਠਿਠੁਰਤੀ ਠੰਡ ਦੇ ਵਿੱਚ ਉਹਨਾਂ ਦੇ ਉੱਤੇ ਪਾਣੀ ਮਾਰਿਆ ਗਿਆ, ਸੜਕਾਂ ਦੇ ਸੁਣੀ ਹੈ। ਮੇਰਾ ਸਵਾਲ ਟਿੰਗਰਾ ਸਾਹਿਬ ਬੜਾ ਸਧਾਰਨ ਹੁੰਦਾ ਸਰ, ਮੈਨੂੰ ਔਖਾ ਸਵਾਲ ਨਹੀਂ ਆਉਂਦਾ ਕਰਨਾ, ਜਨਤਾ ਦਾ ਸਵਾਲ ਹੈ, ਮਿਸਟਰ ਚੌਟਾਲਾ ਦੇ ਰਿਜ਼ਾਈਨ ਤੋਂ ਬਾਅਦ ਤੁਹਾਡੇ ਤੇ ਪ੍ਰੈਸ਼ਰ ਆ ਗਿਆ, ਉਸ ਪ੍ਰੈਸ਼ਰ ਦੇ ਵਿਚਾਲੇ ਤੁਸੀਂ ਸਿਰਫ ਆ ਕੀਤਾ, ਰਿਜ਼ਾਈਨ ਦੇਣ ਬਾਰੇ ਸੋਚਿਆ? ਸਰ ਕੋਈ ਪਾਰਟੀ ਦਾ MLA ਤੁਹਾਡੀ ਵੀ ਕਹੇ ਮੈਂ ਰਿਜ਼ਾਈਨ ਕਰ ਰਿਹਾ ਜੀ ਕਿਸਾਨਾਂ ਦੇ ਹੱਕ ਵਿੱਚ, ਕੋਈ ਇਹੋ ਜਿਹਾ ਸਰ ਵਿਚਾਰ ਹੋਇਆ? ਤੁਹਾਡੀ ਬੈਠਕ ਤਾਂ ਹੁੰਦੀ ਰਹਿੰਦੀ ਹੈ ਸਰ ਟਿੰਗਰਾ ਸਾਹਿਬ, ਤੁਸੀਂ ਵੀ ਉਹਨਾਂ ਬੈਠਕਾਂ ਵਿੱਚ ਸ਼ਾਮਿਲ ਹੋ ਜਾਂਦੇ ਹੋ? ਜਿਹੜੇ ਅਭੈ ਚੌਟਾਲਾ ਜੀ ਨੇ ਰਿਜ਼ਾਈਨ ਦਿੱਤਾ ਉਹ ਵੀ ਬੀਜੇਪੀ ਦੇ ਹੱਕ 'ਚ ਦਿੱਤਾ, ਤੁਸੀਂ ਇਹ ਦੇਖੋ ਨਾ, ਅੱਜ ਅਗਰ ਇੱਕ ਬੰਦਾ ਰਿਜ਼ਾਈਨ ਕਰਦਾ ਹੈ ਤੇ ਇੱਕ ਵੋਟ ਘੱਟ ਜਾਂਦੀ ਹੈ, ਅਗਰ ਵੋਟ ਘੱਟਦੀ ਹੈ ਤਾਂ ਉਹਦਾ ਬੀਜੇਪੀ ਨੂੰ ਫਾਇਦਾ ਹੁੰਦਾ ਹੈ, ਇਹ ਤਾਂ ਸਿੱਧੀ ਗੱਲ ਕਲੀਅਰ ਹੈ, ਉਹ ਤਾਂ ਬੀਜੇਪੀ ਦੀ ਸਾਰੀ ਟੀਮ ਦੇ ਨਾਲ ਸਾਰੀ ਟੀਮ ਹੈਗੀ ਹੈ ਸਰ। ਉਦੋਂ ਵੋਟ ਦਾ ਮਸਲਾ ਖੜਾ, ਉਦੋਂ ਟਿਕਰਾ ਸਾਹਿਬ ਵੋਟ ਦਾ ਮਸਲਾ ਨਹੀਂ ਨਾ ਖੜਾ ਹੋਇਆ ਸੀਗਾ, ਉਹਨਾਂ ਨੇ ਤਾਂ ਅਨਾਉਂਸਮੈਂਟ ਕੀਤਾ ਸੀ 26 ਨੂੰ ਮੈਂ ਜਾਊਂਗਾ। ਗੱਲ ਇੱਕ ਹੈ, ਲੜਾਈ ਜਿਹੜੀ ਹੈਗੀ ਹੈ ਉਹ ਵਿਧਾਨ ਸਭਾ ਦੇ ਅੰਦਰ ਲੜੀ ਜਾਂਦੀ ਹੈ, ਵਿਧਾਨ ਸਭਾ ਦੇ ਬਾਹਰ ਆਪਣੇ ਘਰੇ ਬੈਠ ਕੇ ਨਹੀਂ ਲੜੀ ਜਾਂਦੀ। ਚਲੋ ਟਿਕਰਾ ਸਾਹਿਬ, ਤੁਹਾਡੀ ਪਾਰਟੀ ਚ ਤੁਹਾਡੀ ਪਾਰਟੀ ਚ ਰਿਜ਼ਾਈਨ ਦਿੱਤਾ ਟਿਕਰਾ ਸਾਹਿਬ, ਤੁਹਾਡੀ ਪਾਰਟੀ ਚ ਕੋਈ ਰਿਜ਼ਾਈਨ ਨਹੀਂ ਕਰੂਗਾ, ਚੌਟਾਲਾ ਸਾਹਿਬ ਨੇ ਗਲਤੀ ਕੀਤੀ ਰਿਜ਼ਾਈਨ ਕਰਕੇ, ਕਾਂਗਰਸ ਇਹ ਕਹਿ ਰਹੀ ਹੈ? ਬਿਲਕੁਲ ਗਲਤੀ ਕੀਤੀ, 100% ਜਾਣ ਬੁੱਝ ਕੇ ਕੀਤੀ, ਕਿਉਂਕਿ ਬੀਜੇਪੀ ਦੇ ਏਜੰਟ ਹੈਗੇ ਨੇ ਉਹ। ਠੀਕ ਹੈ, ਅਰਜੀਤ ਬਦਾਰਾ ਸਾਹਿਬ, ਸਰ ਸਾਰੇ ਬੀਜੇਪੀ ਦੇ ਏਜੰਟ ਹੋ ਜਾਂਦੇ ਆ ਜਦੋਂ ਕੋਈ ਕਿਸਾਨਾਂ ਦੇ ਹੱਕ ਵਿੱਚ ਬੋਲਦਾ, ਇਹ ਮੈਨੂੰ ਇਹ ਸਰ ਪੋਲਿਟਿਕਸ ਨਹੀਂ ਸਮਝ ਆ ਰਹੀ ਗੁਦਾਰਾ ਸਾਹਿਬ, ਤੁਸੀਂ ਹਰਿਆਣੇ ਦੀ ਪੋਲਿਟਿਕਸ ਨੂੰ ਬਿਹਤਰ ਸਮਝਦੇ। ਇੱਕ ਮਿੰਟ ਕੇਪੀ ਜੀ, ਹਾਂਜੀ, ਅਗਰ ਅੱਜ MLA ਹੁੰਦੇ ਤਾਂ ਇਹ ਵੋਟ ਜਿਹੜੀ ਹੈ ਇਹ ਵੀ ਇਹਨਾਂ ਦੀ ਵੋਟ ਬੀਜੇਪੀ ਨੂੰ ਪੈਣੀ ਸੀ, ਤੁਹਾਨੂੰ ਇਹ ਦੱਸ ਦਵਾਂ ਮੈਂ। ਇਹ ਬਹੁਤ ਬਹੁਤ ਵੱਡਾ ਤੁਸੀਂ ਦਾਅਵਾ ਕਰ ਰਹੇ ਹੋ। ਮੈਂ ਮਿਸਟਰ ਸੁਨਵਾਰੀ, ਇੱਕ ਮਿੰਟ ਪਲੀਜ਼, ਸੁਨਵਾਰੀ ਸਾਹਿਬ ਪਲੀਜ਼ ਪਲੀਜ਼ ਪਲੀਜ਼, ਫਿਰ 57 ਹੁੰਦੇ, ਫਿਰ 56 ਨਹੀਂ ਹੁੰਦੇ, ਫਿਰ 57 ਹੁੰਦੇ। ਹਾਂ ਮਿਸਟਰ ਗੁਦਾਰਾ ਸਰ, ਮੈਨੂੰ ਹਰਿਆਣਾ ਦੀ ਪੋਲਿਟਿਕਸ ਬਾਰੇ ਜਿੰਨਾ ਕੁ ਪਤਾ ਸਰ, ਮੈਂ ਉਨੇ ਕੁ ਸਵਾਲ ਕਰ ਪਾ ਰਿਹਾ।
जे उन्होंने इस्तीफा दिता यह कह के दिता कि तीन किसान कानून जिहड़े ने जिन्हां के खिलाफ किसान लड़ रहे ने उन्हां दे खिलाफ सरकार वापस लवे जे नहीं लैंदी तो मैं इस्तीफा दे देंगा उन्होंने इस्तीफा देता। यह कोई भी हर बंदे की एक पॉलिटिक्स होंदी है एक विचार होंदा है वो विचार ही पॉलिटिक्स होंदी सर वोट की राजनीति नूं ही पॉलिटिक्स ना मनीए इस तों अगे भी होंदी है वोट की राजनीति का भी गेम सारे लोग करते होने जो पॉलिटिक्स के आते होने कोई गुनाह नहीं गा उन्होंने इस्तीफा देता हूँ यह कह देना कि बीजेपी के एजेंट ने मैं लगता है कि ठीक नहीं ये कह देना इस तरह का कांग्रेस के भी बहुत सारे सवाल उठते हैं कि इन्होंने लड़ाई किवें लड़नी चाहिए सी किवें लड़ी कॉन्ट्रैक्ट फार्मिंग के कानून कदों कदों आए कौन कौन कमेटियां दे विच रहे किस तरह की पॉलिसीज पहला सीगियां यह सारे सवाल ने मैं लगता है कि हूँ वक्त जिहड़ा है यह सवाल मेरा या तुहाडा या सनवारिया जी या दिंगड़ा जी का नहीं गा जिवें सनवारिया जी भी कह रहे थे कि एक किसान मैं कहना नहीं कोई किसान नहीं ना मैं किसान ना तुसीं किसान जिहड़े किसान लड़ रहे ने जिहड़े देश दे विच किसानी टिकी हुई है लोगों की जिंदगी उत्ते टिकी हुई है देश दे विच जिहड़ा उपभोक्ता है कंज्यूमर है उसनू जिहड़ी मार पैणी है उसनू बचाण वास्ते इस देश दे विच लोग लड़ रहे ने उह किहदे कौन उहदे वास्ते अगे हो के लड़ रहे कौन नहीं लड़ रहे इह सब बाद च लग जूगा सरकार उह गल मन्ने जिहड़े उस लड़ाई दे विच लगे ने सरकार दी इस जिद्द दे खिलाफ इस दमन दे खिलाफ ਉਹ ਸਾਰਿਆਂ ਦਾ ਵੈਲਕਮ ਕਰਨਾ ਚਾਹੀਦਾ ਹੈ। ਹਾਂ ਇੱਕ ਗੱਲ ਬਹੁਤ ਸਾਫ਼ ਹੈ ਕਿਸਾਨ ਮੂਵਮੈਂਟ ਨੇ ਪਹਿਲੇ ਦਿਨ ਤੋਂ ਕਿਹਾ ਜਿਹੜੀ ਪੋਲੀਟੀਕਲ ਪਾਰਟੀਜ਼ ਨੇ ਜਿਨ੍ਹਾਂ ਕੋਲ ਬਹੁਤ ਸਾਰਾ ਸਪੇਸ ਸੀ ਉਹਨਾਂ ਨੇ ਉਸ ਸਪੇਸ ਦੇ ਉੱਤੇ ਉੱਥੇ ਕੰਮ ਨਹੀਂ ਕੀਤਾ ਉਹਨਾਂ ਨੂੰ ਸਾਡੇ ਮੰਚ ਤੇ ਨਾ ਆਣ ਤੇ ਉਹ ਆਪਦੇ ਮੰਚ ਤੇ ਜਾ ਕੇ ਜੋ ਪ੍ਰੋਗਰਾਮ ਕਰਨ ਇਸ ਸਰਕਾਰ ਨੇ ਇਸ ਤਿੰਨ ਕਾਨੂੰਨਾਂ ਦੇ ਖਿਲਾਫ਼ ਹਰ ਤਰ੍ਹਾਂ ਦੀ ਲੜਾਈ ਹਰ ਬੰਦੇ ਨੂੰ ਲੜਨੀ ਚਾਹੀਦੀ ਹੈ ਆਪ ਆਪਦੇ ਸਪੇਸ ਤੇ ਆਪ ਆਪਦੀ ਥਾਂ ਤੇ ਲੜਨੀ ਚਾਹੀਦੀ ਹੈ ਜਿਨ੍ਹਾਂ ਜੋ ਲੜਦਾ ਹੈ ਉਹਦਾ ਵੈਲਕਮ ਕਰਨਾ ਚਾਹੀਦਾ ਹੈ। ਗੁਦਾਰਾ ਸਾਹਿਬ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਮੈਂ ਆ ਰਿਹਾ ਸੁਨਵਾਰੇ ਸਾਹਿਬ ਦੁਸ਼ਯੰਤ ਚੌਟਾਲਾ ਤੁਸੀਂ ਕਹਿ ਰਹੇ ਹੋ ਦੇਵੀ ਲਾਲ ਦੀ ਵਿਰਾਸਤ ਦੇ ਗੁਨੇਗਾਰ ਨੇ ਗੁਦਾਰਾ ਸਾਹਿਬ ਦੇਵੀ ਲਾਲ ਹਰਾਂ ਦੀ ਵਿਰਾਸਤ ਸਰ ਫਿਰ ਕੌਣ ਸਾਂਭਣ ਵਾਲਾ ਹਰਿਆਣਾ ਦੇ ਵਿੱਚ ਕਿ ਕੋਈ ਨਹੀਂ ਹੈਗਾ ਦੇਖੋ ਜੀ ਵਿਰਾਸਤ ਦੇ ਵਿੱਚ ਤਾਂ ਦੁਸ਼ਯੰਤ ਚੌਟਾਲੇ ਨੂੰ ਲੋਕਾਂ ਨੇ 10 ਸੀਟਾਂ ਦਿੱਤੀਆਂ ਸੀ ਪਹਿਲਾਂ ਤਾਂ ਸਿੱਧਾ ਹੀ ਬੀਜੇਪੀ ਦੀ ਝੋਲੀ ਚਲਾ ਗਿਆ ਠੀਕ ਹੈ ਨਾ ਹੁਣ ਜਿਹੜੇ ਅਭੈ ਚੌਟਾਲੇ ਨੇ ਕੀਤਾ ਇਹਦਾ ਮਤਲਬ ਇਹ ਨਹੀਂ ਕਿ ਵਿਰਾਸਤ ਦਾ ਠੀਕ ਹੱਕਦਾਰ ਹੋ ਗਿਆ ਲੋਕਾਂ ਨੂੰ ਪ੍ਰੂਵ ਕਰਨਾ ਪੈਣਾ ਅਭੈ ਚੌਟਾਲੇ ਨੂੰ ਵੀ ਕਰਨਾ ਪੈਣਾ ਇੱਕ ਕਦਮ ਤੇ ਉਹਨੇ ਰਿਜ਼ਾਈਨ ਦੇ ਕੇ ਉਸ ਵਿਰਾਸਤ ਦੇ ਮੁਤਾਬਿਕ ਕੰਮ ਕੀਤਾ ਨਜ਼ਰ ਆਉਂਦਾ ਹੈ ਜੇ ਅੱਗੇ ਤੋਂ ਇਹ ਨਹੀਂ ਕਿ ਅੱਜ ਕਰਦਾ ਤੇ ਅੱਗੇ ਤੋਂ ਹਮੇਸ਼ਾ ਛੂਟ ਮਿਲ ਗਈ ਉਹਨੂੰ ਉਹਨੂੰ ਲਗਾਤਾਰ ਹਰ ਹਿੱਸੇ ਨੂੰ ਕਰਨਾ ਪੈਣਾ ਇਹ ਵੀ ਹਿਸਾਬ ਕਿਤਾਬ ਹਰ ਕੋਈ ਰੱਖਦਾ ਹੈ ਕਿੰਨਾ ਨੇ ਜ਼ਮੀਨਾਂ ਤੇ ਲੋਕਾਂ ਨੂੰ ਉਜਾੜਿਆ ਕਿੰਨਾ ਨੇ ਲੈਂਡ ਐਕੁਇਜ਼ੀਸ਼ਨ ਦੇ ਵਿੱਚ ਉਜਾੜਿਆ ਉਜੜ ਗਏ ਨਵੀਆਂ ਸਰਕਾਰਾਂ ਨੇ ਆ ਕੇ ਕਿੰਨਾ ਨੇ ਉਹ ਠੀਕ ਨਹੀਂ ਕੀਤਾ ਨਾ ਕਾਂਗਰਸ ਨੇ ਚੌਟਾਲੇ ਦੇ ਰਾਜ ਦੇ ਦੌਰਾਨ ਹੋਏ ਘਟਨਾ ਨੂੰ ਠੀਕ ਕੀਤਾ ਨਾ ਬੀਜੇਪੀ ਨੇ ਹੁਣ ਵਾਪਸ ਲੋਕਾਂ ਦੀ ਜ਼ਮੀਨਾਂ ਦਵਾਈਆਂ ਠੀਕ ਹੈ ਸਰ ਜਿਹੜਾ ਲੁੱਟ ਹੋ ਗਈ ਜਿਹੜਾ ਕਾਰਪੋਰੇਟ ਨੇ ਖਰੀਦ ਲਈ ਉਹਨਾਂ ਕੋਲ ਹੈਗੀ ਹਲੇ ਵੀ ਇਹ ਸਵਾਲ ਨੂੰ ਹਮੇਸ਼ਾ ਜਿੰਦਾ ਰੱਖੇ ਜਾਣ ਦੀ ਲੋੜ ਹੈ ਕੇਪੀ ਜੀ ਇੱਕ ਗੱਲ ਹੋਰ ਕਹਿੰਦੇ ਆ ਜਿਹੜੇ ਦੇਸ਼ ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੋਵੇ ਐਮਐਸਪੀ ਹੈ ਰਹੇ ਥੀ ਹੈ ਔਰ ਰਹੇਗੀ ਤੇ ਉਹ ਇਹ ਕਹਿੰਦੇ ਹੋਏ ਗੁੰਮਰਾਹ ਕਰਦਾ ਹੋਵੇ ਕਿ ਐਮਐਸਪੀ ਦੇ ਉੱਤੇ ਖਰੀਦ ਦਾ ਸਵਾਲ ਹੈ ਉਹ ਖਰੀਦ ਸ਼ਬਦ ਨੂੰ ਛੱਡ ਕੇ ਗੱਲ ਕਰਦਾ ਹੋਵੇ ਹਰਿਆਣਾ ਦੇ ਵਿੱਚ ਜਿੱਥੇ ਸਰੋਂ ਤੋਂ ਲੈ ਕੇ ਬਾਜਰੇ ਤੱਕ ਐਮਐਸਪੀ ਨੇ ਨਹੀਂ ਵਿਕਦੀ ਹੋਵੇ ਲੋਕੀ ਸੜਕਾਂ ਤੇ ਰੁੜਦੇ ਹੋਣ ਉੱਥੋਂ ਦੇ ਮੁੱਖ ਮੰਤਰੀ ਕੀ ਕਹਿਣ ਪ੍ਰਧਾਨ ਮੰਤਰੀ ਕੀ ਕਹਿਣ ਰਾਜਨੀਤਿਕ ਸਵਾਲ ਉਹ ਹੈ ਠੀਕ ਹੈ ਸਰ ਅਸੈਂਬਲੀ ਚ ਜਿੱਤਿਆ ਕੋਣ ਨਹੀਂ ਸਵਾਲ ਨਹੀਂਗਾ ਠੀਕ ਠੀਕ ਹੈ ਸਰ ਨਵੇਂ ਲੋਕਤੰਤਰ ਨੂੰ ਖੜੇਗਾ ਇਹ ਸਮਾਜ ਠੀਕ ਠੀਕ ਹੈ ਸਰ ਠੀਕ ਹੈ ਹਾਂ ਮਿਸਟਰ ਸਨਵਾਰੀਆ ਫਟਾਫਟ ਸਰ 30 ਸੈਕਿੰਡ ਤੁਹਾਡੇ ਕੋਲ ਬਿਲਕੁਲ ਸਭ ਮੈਂ ਕਹਿਣਾ ਚਾਹੁੰਦਾ ਗੁਦਾਰਾ ਜੀ ਕਹ ਰਹੇ ਐਮਐਸਪੀ ਹੈ ਆਜ ਵਿਧਾਨ ਸਭਾ ਵਿੱਚ ਡਿਪਟੀ ਸੀਐਮ ਨੇ ਮਨੋਹਰ ਲਾਲ ਜੀ ਸੀਐਮ ਸਾਹਿਬ ਨੇ ਪੂਰਾ ਐਮਐਸਪੀ ਦੇ ਬਾਰੇ ਬਤਾਤਾ ਫਿਗਰ ਬਤਾ ਦਿੱਤੀ ਲੇਕਿਨ ਸਨਵਾਰੇ ਸਾਹਿਬ ਸਨਵਾਰੇ ਸਾਹਿਬ ਸਨਵਾਰੇ ਸਾਹਿਬ ਸਨਵਾਰੇ ਸਾਹਿਬ ਦੇਖਿਏ ਸਨਵਾਰੇ ਸਾਹਿਬ ਮੈਂ ਤੁਹਾਨੂੰ ਇੱਕ ਸਵਾਲ ਕਰ ਰਿਹਾ ਸਰ ਇੱਕ ਮਿੰਟ ਪਲੀਜ਼ ਸਰ ਗੁਦਾਰਾ ਸਾਹਿਬ ਪਲੀਜ਼ ਸਰ ਸਨਵਾਰੇ ਸਾਹਿਬ ਹਰਿਆਣਾ ਦੇ ਵਿੱਚ ਕਿੰਨੇ ਫਸਲਾਂ ਤੇ ਐਮਐਸਪੀ ਮਿਲਦੀ ਹੈ ਸਰ ਮੋ ਅੱਜ ਬੜਾ ਕਲੀਅਰ ਕਰ ਦਿੱਤਾ ਗਿਆ ਹੈ ਅਸੈਂਬਲੀ ਦੇ ਵਿੱਚ ਮੈਂ ਕਲੀਅਰ ਕਰ ਦਿੱਤਾ ਸਰ ਕਿੰਨੀਆਂ ਫਸਲਾਂ ਤੇ ਮਿਲਦੀ ਹੈ ਐਮਐਸਪੀ ਸਰ ਸਨਵਾਰੇ ਸਾਹਿਬ ਰਾਈਸ ਕੇ ਉੱਪਰ ਮਿਲ ਰਹੀ ਹੈ ਐਮਐਸਪੀ ਜੋ ਵੀਟ ਕੇ ਉੱਪਰ ਮਿਲ ਰਹੀ ਹੈ ਔਰ ਮਨ ਸੋ ਮਰੀ ਜੀ ਅਭੀ ਅਪ੍ਰੈਲ ਮੇ ਦੇਖੇਗਾ ਸਰ 23 ਫਸਲਾਂ ਦੇ ਵਿੱਚੋਂ 23 ਫਸਲਾਂ ਦੇ ਵਿੱਚੋਂ ਸਰ 5 ਤੇ ਮਿਲਦੀ ਹੈ ਨਹੀਂ ਦੇਖੀਏ ਮੈਂ ਇਹ ਕਹਿੰਦਾ 6 ਤੇ ਮਿਲਦੀ ਹੈ ਸਰ 7 ਤੇ ਮਿਲਦੀ ਹੈ ਨਹੀਂ ਦੈਟਸ ਮੈਂ ਜਿਹੜੀ ਐਮਐਸਪੀ ਸਾਡੇ ਅੱਜ ਜੋ ਦੇਖੀਏ ਅੱਜ ਜੋ ਮੁੱਖ ਮੰਤਰੀ ਜੀ ਨੇ ਬਤਾਇਆ ਹੈ ਪੂਰਾ ਦਾ ਪੂਰਾ ਜੇ ਐਮਐਸਪੀ ਦੀ ਗੱਲ ਕਰ ਰਹੇ ਹੋ ਹਰਿਆਣਾ ਦਾ ਸ਼ੇਅਰ ਮੈਕਸਿਮਮ ਐਮਐਸਪੀ ਕੇ ਉੱਪਰ ਲੈ ਆ ਜਾਂਦਾ ਹੈ ਔਰ ਠੀਕ ਹੈ ਸਰ ਹਾਂ ਮਿਸਟਰ ਟਿਗਰਾ ਸਰ ਲਾਸਟ ਆਰਗੂਮੈਂਟ ਸਰ ਟਿਗਰਾ ਸਰ ਪਲੀਜ਼ ਸੁਣਾਰੇ ਸਰ ਪਲੀਜ਼ ਆਪਣੇ ਕੋ ਵਕਤ ਨਹੀਂ ਹੈ ਸਰ ਵਕਤ ਨਹੀਂ ਮਾਫ ਕਰਨਾ ਹਾਂ ਟਿਗਰਾ ਸਰ ਲਾਸਟ ਆਰਗੂਮੈਂਟ ਸਰ ਦੇਖੋ ਜਿਹੜੇ ਅਭੈ ਚੌਟਾਲਾ ਜੀ ਸੇ 6 ਸਾਲ ਪਹਿਲਾਂ ਬੀਜੇਪੀ ਦੇ ਨਾਲ ਏ ਔਰ ਬੀ ਟੀਮ ਦੇ ਵੀ ਸਰਕਾਰ ਬਣਾ ਕੇ ਰਹੇ ਆ 99 ਤੋਂ ਲੈ ਕੇ ਸਰ ਅਭੈ ਚੌਟਾਲਾ ਤੋਂ ਤੁਹਾਨੂੰ ਤਕਲੀਫ ਕਿਉਂ ਆ ਸਰ ਸਰ ਤੁਸੀਂ ਅਭੈ ਚੌਟਾਲਾ ਤੋਂ ਬਹੁਤ ਤਕਲੀਫ ਹੋ ਤੁਹਾਨੂੰ ਸਰ ਤੁਸੀਂ ਸਰ ਆਪਦੀ ਗੱਲ ਕਰੋ ਨਾ ਆਪਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ ਸੁਣ ਤਾ ਲਓ ਤੁਸੀਂ ਕੀ ਕੀਤਾ ਸਰ ਕਿਸਾਨਾਂ ਲਈ ਹਰਿਆਣਾ ਕਾਂਗਰਸ ਨੇ ਕੀ ਕੀਤਾ ਸਰ ਮੈਨੂੰ ਦੱਸੋ ਸਰ ਗੱਲ ਤਾਂ ਸੁਣ ਲਓ ਹਾਂ ਬੋਲੋ ਟਿਗਰਾ ਸਾਹਿਬ ਮੈਂ ਦੱਸ ਦਿੰਦਾ ਨਾ ਹਾਂ ਬੋਲੋ ਉਸ ਟਾਈਮ ਤੇ ਸਾਡਾ ਟਾਈਮ ਸੀਗਾ ਉਸ ਟਾਈਮ ਤੇ ਖੁਸ਼ਹਾਲ ਹਰਿਆਣਾ ਸੀ ਜੀਡੀਪੀ ਚ ਨੰਬਰ 1 ਸੀ ਹਰਿਆਣਾ
ਔਰ ਕਿਸਾਨਾਂ ਦੇ ਲਈ ਪੂਰਾ ਕੰਮ ਕੀਤਾ ਸੀ ਜਦੋਂ ਜਦੋਂ ਹੁੱਡਾ ਟਿਗਰਾ ਸਾਹਿਬ ਟਿਗਰਾ ਸਾਹਿਬ ਟਿਗਰਾ ਸਾਹਿਬ ਤਾਂ ਲੋਕਾਂ ਦੇ ਵਿੱਚ ਨਾਰਾ ਲੱਗਿਆ ਸੀ ਜੀਰੀ ਗਈ ਜਹਾਜ਼ ਮੇਂ ਸੁਣ ਲਓ ਉਸ ਤੇ ਨਾਰਾ ਲੱਗਿਆ ਸੀ ਜੀਰੀ ਗਈ ਜਹਾਜ਼ ਮੇਂ ਹੁੱਡਾ ਤੇਰੇ ਰਾਜ ਮੇਂ ਇਹ 4500 ਤੋਂ ਵੀ ਉੱਤੇ ਭਾਵ ਸੀਗਾ ਜੀ ਚਲੋ ਇੱਕ ਮਿੰਟ ਪਲੀਜ਼ ਇੱਕ ਮਿੰਟ ਟਿਗਰਾ ਸਾਹਿਬ ਟਿਗਰਾ ਸਾਹਿਬ ਟਿਗਰਾ ਸਾਹਿਬ ਸਰ ਸੁਣ ਲਓ ਸਰ ਟਿਗਰਾ ਸਾਹਿਬ ਸੁਣ ਲਓ ਟਿਗਰਾ ਸਾਹਿਬ ਸੁਣੋਗੇ ਨਹੀਂ ਤਾਂ ਗੱਲ ਨਹੀਂ ਸਮਝ ਨਹੀਂ ਸਰ ਸੁਣਦਾ ਪਿਆ ਮੈਂ ਇੱਕ ਮਿੰਟ ਸੁਣਾ ਰਿਹਾ ਸਰ ਟਿਗਰਾ ਸਾਹਿਬ ਤੁਹਾਡੇ ਕਾਰਜਕਾਲ ਵਿੱਚ 10 ਸਾਲ ਰਾਜ ਕੀਤਾ ਨਾ ਸਰ ਤੁਸੀਂ ਤੁਹਾਡੇ ਕਾਰਜਕਾਲ ਵਿੱਚ ਸਰ ਕਿੰਨੇ ਫਸਲ ਇੱਕ ਵੀ ਕਿਸਾਨ ਅੰਦੋਲਨ ਨਹੀਂ ਹੋਇਆ ਸਰ ਸੁਣ ਤਾਂ ਲਓ ਨਾ ਕਿੰਨੇ ਫਸਲਾਂ ਤੇ ਐਮਐਸਪੀ ਦਿੰਦੇ ਸੀ ਸਰ ਤੁਸੀਂ ਗੱਲ ਦੇਖੋ ਦੋ ਫਸਲਾਂ ਦੇ ਉੱਤੇ ਐਮਐਸਪੀ ਪਹਿਲਾਂ ਸੀ ਦੋ ਫਸਲਾਂ ਤੇ ਹੁਣ ਹੈ ਚਲੋ ਠੀਕ ਠੀਕ ਹੈ ਸਰ ਠੀਕ ਠੀਕ ਹੈ ਸਰ ਕਿ ਉਸ ਤੋਂ ਵੀ ਜ਼ਿਆਦਾ ਰੇਟ ਮਿਲਦਾ ਸੀਗਾ ਠੀਕ ਹੈ ਸਰ ਤੁਹਾਨੂੰ ਇਹ ਦੱਸਣਾ ਚਾਹੁੰਦਾ ਉਸ ਤੋਂ ਵੀ ਜ਼ਿਆਦਾ ਰੇਟ ਮਿਲਦਾ ਸੀ ਇਸ ਕਰਕੇ ਕਿਸਾਨ ਜਿਹੜਾ ਹੈ ਉਹ ਇੱਕ ਵੀ ਕਿਸਾਨ ਅੰਦੋਲਨ ਨਹੀਂ ਹੋਇਆ ਸਾਡੇ ਠੀਕ ਹੈ ਸਰ ਠੀਕ ਠੀਕ ਹੈ ਹਾਂ ਮੈਂ ਗੁਜ਼ਾਰਾ ਫਟਾਫਟ ਸਰ ਇੱਕ ਲਾਈਨ ਦੇ ਵਿੱਚ ਇੱਕ ਲਾਈਨ ਦੇ ਵਿੱਚ ਗੁਜ਼ਾਰਾ ਸੁਣ ਲਓ ਅਸੀਂ 2007 ਦੇ ਵਿੱਚ ਜਿਹੜਾ ਕੰਟਰੈਕਟ ਫਾਰਮਿੰਗ ਦਾ ਜਿਹੜਾ ਲੈ ਕੇ ਆਏ ਸੀ ਉਹਦੇ ਵਿੱਚ ਅਸੀਂ ਐਮਐਸਪੀ ਦੀ ਗਰੰਟੀ ਅਸ਼ੋਰ ਕੀਤੀ ਚਲੋ ਠੀਕ ਠੀਕ ਹੈ ਸਰ ਠੀਕ ਹੈ 6 ਨੰਬਰ ਕਲਾਸ ਪੜ੍ਹ ਲਓ ਸਰ ਠੀਕ ਹੈ ਠੀਕ ਹੈ ਉਹਦੇ 6 ਨੰਬਰ ਕਲਾਸ ਹੈਗੀ ਆ ਉਹ ਠੀਕ ਠੀਕ ਹੈ ਸਰ ਵਿੱਚ ਲਿਖਿਆ ਹੋਇਆ ਗੁਜ਼ਾਰਾ ਸਰ ਫਟਾਫਟ ਫਟਾਫਟ ਖਤਮ ਕਰਿਓ ਪਲੀਜ਼ ਸਰ ਗੁਜ਼ਾਰਾ ਸਰ ਸਰ ਮੈਂ ਇਹ ਕਹਿ ਰਿਹਾ ਸੀ ਦੋਵੇਂ ਸਾਥੀ ਜਿਹੜੇ ਬੀਜੇਪੀ ਤੇ ਕਾਂਗਰਸ ਦੇ ਨੇ ਦੋਵੇਂ ਸੱਚ ਬੋਲਣ ਨੂੰ ਤਿਆਰ ਨਹੀਂਗੇ ਇਹਨਾਂ ਨੂੰ ਸ਼ਾਇਦ ਪਤਾ ਵੀ ਨਹੀਂਗਾ ਫਸਲ ਗੇਹੂੰ ਤੇ ਜਿਹੜਾ ਰਾਈਸ ਹੈ ਇਹਦੇ ਐਮਐਸਪੀ ਦੇ ਵਿੱਚ ਕਾਫੀ ਜ਼ਿਆਦਾ ਖਰੀਦ ਹੁੰਦੀ ਹੈ ਜਿਹੜਾ ਸੈਂਟਰ ਸਰਕਾਰ ਤੋਂ ਹੀ ਪੈਸਾ ਆਉਂਦਾ ਹੈ ਮੰਨਣਾ ਚਾਹੀਦਾ ਦੂਜੀ ਫਸਲਾਂ ਹੁੰਦੀਆਂ ਨੇ ਕੁਝ ਹਿੱਸਾ ਸਰਸੋਂ ਸਰੋਂ ਦਾ ਕੁਝ ਹਿੱਸਾ ਬਾਜਰੇ ਦਾ ਉਸ ਤੋਂ ਬਾਅਦ ਮੱਕਾ ਤੇ ਸੂਰਜਮੁਖੀ ਨਹੀਂ ਤਾਰਾਮੀਰਾ ਚਣਾ ਨਹੀਂ ਇਹ ਜਿਹੜੀ ਫਸਲਾਂ ਨੇ ਬਾਰ ਬਾਰ ਅਸੀਂ ਮੁੱਖ ਮੰਤਰੀ ਨੇ ਇੱਕ ਸਾਲ ਪਹਿਲਾਂ ਵੀ ਬਿਆਨ ਦਿੱਤਾ ਸੀ ਅਸੀਂ ਔਨ ਰਿਕਾਰਡ ਪ੍ਰੂਫ ਕੀਤਾ ਸੀ ਇਹਨਾਂ ਦੇ ਜਵਾਹਰ ਯਾਦਵ ਸੀ ਉੱਥੇ ਕਹਿ ਰਹੇ ਸੀ ਅਸੀਂ ਦਾਣਾ ਦਾਣਾ ਅਸੀਂ ਖਰੀਦਿਆ ਅਸੀਂ ਰਿਕਾਰਡ ਤੇ ਜਾ ਕੇ ਇਹਨਾਂ ਦੇ ਦਫ਼ਤਰ ਚ ਜਾ ਕੇ ਕਿਹਾ ਸੀ ਇਹ ਤੁਹਾਡੇ ਸਬੂਤ ਨੇ ਤੁਹਾਡੇ ਡਾਕੂਮੈਂਟਸ ਨੇ ਸਰਕਾਰੀ ਸਰੋਂ ਨਹੀਂ ਲੈਨੇ ਹੋ ਸਾਰੀ ਤੁਸੀਂ ਬਾਜਰਾ ਨਹੀਂ ਲੈਨੇ ਹੋ ਨਾ ਕਾਂਗਰਸ ਨੇ ਲਈ ਨਾ ਇਹ ਲੈ ਰਹੇ ਇਹ ਜਿਹੜਾ ਲੋਕਾਂ ਨੂੰ ਅਸਲ ਚ ਇਹ ਸਾਰੀ ਪਾਰਟੀਆਂ ਜਿਹੜੇ ਸੱਤਾ ਚ ਨੇ ਇਹ ਜਿੱਥੇ ਝੂਠ ਬੋਲਦੀਆਂ ਨੇ ਉਹਨੂੰ ਪਹਿਚਾਣਨ ਦੀ ਲੋੜ ਹੈ ਵਿਰੋਧੀਆਂ ਦਾ ਬੇਭਰੋਸਗੀ ਮਤਾ ਡਿੱਗਣ ਦੇ ਮਾਇਨੇ ਕੀ ਹੈਗੇ ਆ ਇਸ ਨੂੰ ਤੁਸੀਂ ਸਮਝਦੇ ਰਹੀਓ ਪਰ ਸੱਤਾ ਦੇ ਅੱਗੇ ਜਿਹੜੇ ਸਵਾਲ ਖੜੇ ਹੋ ਰਹੇ ਆ ਐਮ ਐਸ ਪੀ ਵਾਲੇ ਸਵਾਲ ਖੜੇ ਹੋ ਰਹੇ ਆ ਕਾਨੂੰਨਾਂ ਦੇ ਬਾਰੇ ਸਵਾਲ ਖੜੇ ਹੋ ਰਹੇ ਆ ਉਹਨਾਂ 'ਤੇ ਇਹਨਾਂ ਦਾ ਆਰਗੂਮੈਂਟ ਕੀ ਹੈ ਉਹ ਧਿਆਨ ਨਾਲ ਸੁਣਿਆ ਕਰੋ ਇੱਕ ਦੂਜੇ ਨੂੰ ਕਹਿੰਦੇ ਆ ਨਾ ਇਹ ਦੱਸ ਪਾ ਰਿਹਾ ਕਿ ਕਾਨੂੰਨ ਦੇ ਵਿੱਚ ਕਾਲਾ ਕੀ ਹੈ ਨਾ ਉਹ ਦੱਸ ਪਾ ਰਿਹਾ ਕਾਨੂੰਨ ਦੇ ਵਿੱਚ ਕਾਲਾ ਕੀ ਹੈ ਪਰ ਜਦੋਂ ਕਿਸਾਨ ਅੱਗੇ ਇਹ ਸਵਾਲ ਖੜਾ ਕੀਤਾ ਜਾਂਦਾ ਉਦੋਂ ਜਦੋਂ ਅਸੀਂ ਕਹਿੰਦੇ ਹਾਂ ਕਿਸਾਨਾਂ ਵਿੱਚ ਜਾ ਕੇ ਤੁਸੀਂ ਗੱਲ ਕਹਿ ਦਿਓ ਉਦੋਂ ਗੱਲ ਨਹੀਂ ਕਰਦੇ ਪਤਾ ਨਹੀਂ ਕਿਉਂ ਨਹੀਂ ਕਰਦੇ ਬਹੁਤ ਧੰਨਵਾਦ